हर पंजाबी वेख रहे समूह दर्शकों का निघा स्वागत। प्यारे दर्शकों, फिर एक पुस्तक की जान पछाण लैके हाजिर हाँ। तो उस पुस्तक के रचेता जोड़े हैं वो साढ़े भारतीय जड़ा नाल जुड़े ने, पंजाबी सभ्याचार नाल जुड़े ने, पर रेंदे विदेश ने, जेडे कि अमरीका के विचों साहित्य रचना करते हैं उत्थे रह के, और उत्थों दाहित सभावान नाल जुड़े ने। वह मैंबर ने विश्व पंजाबी सभा कैलिफोर्निया दे, और लगातार सरगर्म ने अपनिया लिखतों के नाल। ते तुसी उन्होंने जानते हो, मैं दसना चाहवागी तुसी बहुत सारे गीत हंसराज हंस जी के सुने ने, साबर कोटी जी के सुने होंगे, ते जसविंदर बिल्ला के सुने होंगे। ते उन्होंने गीतों च एक बड़ा ही पापूलर गीत रहा है, आपा दोवे रुस बैठ के तां मनाऊ कौन, ते उस गीत के रचयिता नाल तुहानू मिलाउणा है। होर भी अनेक गीत उन्हां दे पंजाबियों की जुबान से चढ़े हुए ने, ते उन्हां दी हुणे हुणे एक काव्य पुस्तक आई है जिस दे नाल तुहानू जाणू कराउणा है। वो काव्य पुस्तक है वेल, रुपया दी वेल, ते असीं उहदे बारे गल करनी है। ते हरजिंदर कंग जी, तुहाडा बहुत स्वागत करदी हां, निघा स्वागत है हरफ पंजाबी चैनल ते, स्वागत है जी। बहुत बहुत मेहरबानी कुलजीत जी। ते मेरे वालों भी थानू भी ते थोड़े सब दर्शकों तहे दिल तों आदा नमस्कार सत श्री अकाल। बहुत बहुत तुहाडा स्वागत अपने इस वतन दे नाल जुड़े हो तुसीं। हुण थोड़े दिनां लई पंजाब दे नाल तुहाडा मिट्टी नाल पंजाब दे नाल नाता तां शुरू तों रहिंदा, पर तुसीं साडे नाल जो इस हरफ पंजाबी ते आ के साडा माण वधाया, तुहाडा बहुत वेलकम करदी हां। और दर्शकां नूं दसणा चाहवांगी कि कंग साहिब दीआं हुण तक जिहड़ियां पुस्तकां आईआं ने उहनां बारे, वैसे इहनां दी जुबानी असीं सुणांगे, पर उहनां दीआं पुस्तकां दे विच काव्य संग्रह वी ने, गीत संग्रह वी ने, ते इहनां दे बारे विच वी इक डॉक्टर सुजीत बराड़ जी ने इहनां दी काव्य रचना बारे वी पुस्तक लिखी है। ते अज असीं इहनां तों बहुत ही खूबसूरत इहनां दीआं नज़मां वी सुणनियां ने, ते नाल असीं गल्लबात दा सिलसिला शुरू करदे हां। कंग साहिब, तुहाडा स्वागत करदे होया मैं पुछना चाहवांगी कि जदों तुसीं इस धरती नाल, पंजाब दी धरती तों जदों तुसीं अमेरिका दी धरती वल गए, उस तो पहला तुसीं किस तरह दे तुहाडे शौक सी, रुचियां सी, ते उत्थे जा के किस तरह इन्हां रुचियां नूं बढ़ावा मिलिया, इस बारे जानना चाहोंगे। बहुत अच्छा सवाल है, जरूरी सवाल है। कि जो पंजाब में सी तो मैनू पढ़न का ज्यादा शौक सी, खास करके मेरे दो जो सब्जेक्ट सी मैथमेटिक्स तो फिजिक्स, ये मेरे बहुत पसंदीदा सब्जेक्ट सी। इतने हायर सेकेंडरी स्कूल है अट्टा ग्रां, उतों पढ़ाई करने तो बाद फिर मैं लायलपुर खालसा कॉलेज जलंधर, ठीक है, ठीक इतों बीएससी नॉन मेडिकल की थी। है, और इसी दौरान कॉलेज का मैगजीन होंगे तो कुछ लिखता होंगे, इसमें पूरा याद नहीं, पर वो लिटरेरी नहीं, कुछ मैथ नाल संबंधित कोई गलबात इस तरह होंगी। तो मैं थोड़ा बहुत इस तरह का क्रिएटिव चीज़ें करने का शौक सी। उस तो बाद फिर मैं डीएवी कॉलेज जलंधर, उतों एमएससी की थी मैथमेटिक्स। तो उस दौरान भी मैं कुछ ना कुछ इंग्लिश के जरूर लिखता, क्योंकि उन्होंने दिनों के मैंने याद है कि मैं आईएएस की जी तैयारी होंगी, उस तैयारी के दौरान बहुत किताबा जी लिटरेचर या इस तरह जनरल नॉलेज बहुत पढ़िया ने, जिस कई मैगजीन ने अखबारा ने, इतों तक कि ट्रिब्यून जी है ना अपनी इंग्लिश, वो एक आता हूँ सी कैप्शन कंटेस्ट, असं बैठे हैं चलो वो करते रहना, वो कई बार मेरे पहले नंबर पर भी आए बोल भी। सो इस तरह मैं फिर आर्टिकल भी कुछ उन्होंने दिनों इंग्लिश भी लिखे ने, कंपटीशन सक्सेस रिव्यू एक मैगजीन, एक कंपटीशन मास्टर हुंदा सी उन्होंने दे मेरे मैंने याद है कि कंपटीशन सक्सेस रिव्यू च आर्टिकल छपया सी, डीएवी कॉलेज दी मैगजीन च छपया सी। उस तो बाद फिर मैं सोचा सी कि मैं शायद एमफिल, पर उसे दौरान फिर बाहर का कनेक्शन हो गया। ते उस पीरियड के मैं बहुत सारे जो गजलां ने उर्दू दी बस शुरू तो सुनता सी, जदों मैं 8वीं 9वीं तवीले इरशाद एक प्रोग्राम आता हुंदा सी ऑलरेडी रेडियो दिल्ली तो तकरीबन 11, सो उदों तक पढ़ते रहना। उस तो बाद वो प्रोग्राम मैं पता नहीं क्यों मैं सुनने लग गया और मैं क्यों चंगा लगन लग गया, जबकि उर्दू की इन्नी जानकारी नहीं सी, बहुते शब्द पूरे चंगी तरह समझ भी नहीं सी आते, पर ओवरऑल गजल की कह रही है वो मैनू चंगा चंगा लगता सी, वो संगीत चंगा लगता सी, वो आवाजा चंगी लगदियां सी, धुना चंगी लगदियां सी। सो इस तरह करदे करांदे ना गजल नाल किसी तरह कोई गहरा दिलों जुड़ गया।
है ਤੇ ਇੱਕ ਸਮਾਂ ਫਿਰ ਇਹੋ ਜਿਹਾ ਆਇਆ ਕਿ ਜਦੋਂ ਮੈਂ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ। ਪਹਿਲਾਂ ਵੈਸੇ ਪੰਜਾਬੀ ਤਾਂ ਬਹੁਤ ਪੜ੍ਹੇ ਨਹੀਂ ਸੀ, ਸਾਡੇ ਮਾਸਟਰ ਰੰਧਾਵਾ ਉੱਥੇ ਹੁੰਦੇ ਸਕੂਲ 'ਚ, ਟੇਬਲ ਸਕੂਲ 'ਚ। ਤੇ ਜਦੋਂ ਮੈਂ ਪਹਿਲੀ ਵਾਰ ਇਹ ਮੈਗਜ਼ੀਨ ਖਰੀਦਿਆ ਸੀ ਨਾਗਮਣੀ ਤੇ ਆਰਸ, ਤੇ ਮੈਨੂੰ ਯਾਦ ਆਇਆ ਕਿ ਉਹਨਾਂ ਦੇ ਹੱਥ ਵਿੱਚ ਵੀ ਆਰਸੀ ਹੁੰਦਾ ਸੀ। ਤੇ ਜਦੋਂ ਉਹਨਾਂ ਨੂੰ ਪੜ੍ਹਿਆ ਤਾਂ ਮੈਨੂੰ ਬਹੁਤ ਚੰਗਾ ਲੱਗਾ ਕਿ ਬਹੁਤ ਇੱਕ ਨਰੋਆ ਜਿਹੜਾ ਸਾਹਿਤ ਪੰਜਾਬੀ ਦੇ ਵਿੱਚ ਛਪ ਰਿਹਾ ਹੈ। ਮੈਨੂੰ ਥੋੜ੍ਹੀ ਜਿਹੀ ਲਗਨ ਹੋ ਗਈ ਤੇ ਫਿਰ ਥੋੜ੍ਹਾ ਥੋੜ੍ਹਾ ਪੜ੍ਹਨਾ ਸ਼ੁਰੂ ਕੀਤਾ, ਫਿਰ ਗਜ਼ਲ ਕਹਿਣੀ ਸ਼ੁਰੂ ਕੀਤੀ। ਪਰ ਉਸ ਤੋਂ ਵੀ ਪਹਿਲਾਂ ਮੈਂ ਗੀਤ ਲਿਖੇ ਸੀ ਜਿਹੜੇ ਕਿ ਪੂਰੀ ਤਰ੍ਹਾਂ ਦੇ ਨਾਲ ਤਾਲ ਦੇ ਵਿੱਚ ਸੀ। ਉਹ ਸਾਡੇ ਸੱਜਣ ਕੁਲਜੀਤ ਸੰਗੀਤਕਾਰ, ਉਹਨਾਂ ਨੇ ਵੀ ਉਹਨੇ ਤਰਜ਼ਾਂ ਵਗੈਰਾ ਵੀ ਬਣਾਈਆਂ। ਉਹ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਕੋਲ ਇੱਕ ਤਰਜ਼ ਦੇ ਉੱਤੇ ਗੀਤ ਲਿਖਵਾਇਆ, ਫਿਰ ਮੈਂ ਗਜ਼ਲ ਕਹਿਣੀ ਸ਼ੁਰੂ ਕਰ ਦਿੱਤੀ। ਸਮੁਰ ਯਾਦ ਹੈ ਕਿ ਗਜ਼ਲ ਕਹਿੰਦੇ ਕਹਿੰਦੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਹਦੇ ਵਿੱਚ ਸ਼ਾਇਦ ਕੋਈ ਨਾ ਕੋਈ ਕਿਤੇ ਨਾ ਕਿਤੇ ਕਮੀ। ਸੋ ਉਸ ਵਾਸਤੇ ਫਿਰ ਮੈਂ ਅਰੂਜ਼ ਦੀਆਂ ਜਿਹੜੀਆਂ ਕਿਤਾਬਾਂ ਪਿੰਗਲ ਅਰੂਜ਼ ਦੀ, ਉਹ ਵੀ ਪੜ੍ਹੀਆਂ। ਤੇ ਨਾਲ ਨਾਲ ਗੁਰਦਿਆਲ ਰੋਸ਼ਨ ਨੂੰ ਵੀ ਸਾਡੇ ਪੜ੍ਹਾਉਂਦੇ ਸੀ ਨਗਰ, ਉਹਨਾਂ ਪਾਸੋਂ ਫਿਰ ਚਿੱਠੀ ਪੱਤਰ ਦੇ ਰਾਹੀਂ ਇਹ ਹਾਂਜੀ ਜਿਹੜੀ ਇਸਲਾਹ ਜਿਹਨੂੰ ਕਹਿੰਦੇ ਨੇ ਇਸਲਾਹ ਲੈਣਾ। ਹਾਂ ਸੋ ਗਜ਼ਲ ਦੀ ਪ੍ਰੋਪਰ ਮੈਂ ਇਸਲਾਹ ਉਹਨਾਂ ਪਾਸੋਂ ਤਕਰੀਬਨ ਸਾਲ ਲਈ ਹੈ। ਸਾਲ ਬਾਅਦ ਉਹ ਕਹਿੰਦੇ ਤੈਨੂੰ ਸਮਝ ਆਏਗੀ, ਕਿਉਕਿ ਮੈਂ ਸਾਧੂ ਸਿੰਘ ਹਮਦਰਦ ਹੋਰਾਂ ਦੀ ਕਿਤਾਬ ਸੀ ਜਨਮ, ਗਜ਼ਲ ਦਾ ਜਨਮ ਤੇ ਵਿਕਾਸ, ਉਹਦੇ ਵਿੱਚ ਬਹੁਤ ਕੁਝ ਗ੍ਰਹਿਣ ਕੀਤਾ ਹੈ। ਗਜ਼ਲ ਕੀ ਹੈ ਦੀਪ ਜਤੋਈ ਉਹਨਾਂ ਦੀ ਕਿਤਾਬ ਸੀ, ਡਾਕਟਰ ਨਰੇਸ਼ ਹੋਰਾਂ ਦੀ, ਚਾਨਣ ਗੋਬਿੰਦਪੁਰੀ ਹੋਰਾਂ ਦੀ, ਸਾਰੀਆਂ ਪੜ੍ਹੀਆਂ। ਤੇ ਫਿਰ ਮੈਂ ਗਜ਼ਲ ਜਿਹੜੀ ਪੰਜਾਬੀ ਦੇ ਵਿੱਚ ਕਹਿਣੀ ਸ਼ੁਰੂ ਕੀਤੀ। ਠੀਕ ਹੈ ਜੀ। ਔਰ ਜਦੋਂ ਤੁਸੀਂ ਇਸ ਪੁਸਤਕ ਤੱਕ ਪਹੁੰਚੇ, ਵੇਲ ਰੁਪਏ ਦੀ ਵੇਲ, ਬੜਾ ਵਧੀਆ ਖੂਬਸੂਰਤ ਨਾਮ ਹੈ ਇਹਦਾ, ਹੁਣੇ ਛਾਪ ਕੇ ਆਈ ਹੈ ਇਹ, ਜ਼ਮੀਨਾ जी ਪਬਲੀਕੇਸ਼ਨ ਕੈਲੀਫੋਰਨੀਆ ਤੋਂ ਤੁਸੀਂ ਇਹਦਾ ਸੰਪਾਦਨ ਪ੍ਰਕਾਸ਼ਨ ਕਰਵਾਇਆ। ਔਰ ਸਵਾਤੀ ਬੂੰਦ, ਠੀਕਰੀ ਪੈਰਾ, ਚੁੱਪ ਦੇ ਟੁਕੜੇ, ਇਹ ਜਿਹੜੀਆਂ ਪੁਸਤਕਾਂ ਤੁਹਾਡੀਆਂ 3 ਆਈਆਂ ਨੇ ਵਾਰੀ ਵਾਰੀ, 1992 'ਚ, ਫਿਰ 96 'ਚ, ਫਿਰ 2006 ਦੇ ਵਿੱਚ, ਤੇ 2015 'ਚ ਆਪਾਂ ਦੋਵੇਂ ਰੁੱਸ ਬੈਠੇ। ਇਹਨਾਂ ਪੁਸਤਕਾਂ ਦੇ ਸਫ਼ਰ ਤੱਕ ਤੁਸੀਂ ਮਤਲਬ ਸਮਝਦੇ ਸੀ ਕਿ ਤੁਹਾਡਾ ਗੀਤਾਂ ਪ੍ਰਤੀ ਜਿਹੜਾ ਜ਼ਿਆਦਾ ਸਨੇਹ ਜਿਹੜਾ ਸੀ ਵੱਧ ਗਿਆ ਸੀ, ਤੇ ਗਜ਼ਲ ਵੀ ਨਾਲ ਨਾਲ ਕਹਿੰਦੇ ਸੀ, ਤੇ ਤੁਸੀਂ ਖੁਦ ਗਾ ਵੀ ਲੈਂਦੇ ਹੋ ਥੋੜ੍ਹਾ ਬਹੁਤ, ਕਿ ਕਿਸ ਤਰ੍ਹਾਂ ਗਾ ਕੇ ਫਿਰ ਵਧੀਆ ਲਿਖ ਲਈਦਾ ਜਾਏ ਗਾਉਂਦੇ, ਹੈ ਤੁਹਾਨੂੰ ਸ਼ੌਂਕ? ਨਹੀਂ, ਗਾਉਣ ਦਾ ਮੈਨੂੰ ਇਕੱਲੇ ਨਹੀਂ ਸ਼ੌਕ, ਕੋਈ ਸੁਣਨ ਵਾਲਾ ਨਾ ਹੋਵੇ ਤਾਂ ਫਿਰ ਗਾ ਲੈਣਾ। ਠੀਕ ਹੈ। ਕਿਉਂਕਿ ਕਹਿੰਦੇ ਨੇ ਨਾ ਗਾਇਕ ਤਾਂ ਪਹਿਲੇ ਹੀ ਬੜੇ। ਸੋ ਇਹ ਜਿਹੜਾ ਗਾਉਣਾ ਹੈ ਬੜਾ, ਇਹ ਮੈਂ ਸਮਝਦਾ ਕਿ ਸੀਰੀਅਸ ਕੰਮ ਹੈ, ਸਿੱਖਣਾ ਹੀ ਚਾਹੀਦਾ। ਸੋ ਫਿਰ ਬੰਦਾ ਗਾਵੇ ਤਾਂ ਚੰਗਾ ਲੱਗਦਾ, ਪਰ ਗਾਉਣ ਵਾਲੇ ਗਵੱਈਏ ਸਾਡੇ ਦੇਖੋ ਇੰਨੇ ਵਧੀਆ ਨੇ, ਔਰ ਮੇਰੀ ਖੁਸ਼ਕਿਸਮਤ ਹੈ ਤੋ ਬਹੁਤ ਵਧੀਆ ਜਿਹੜੀਆਂ ਆਵਾਜ਼ਾਂ ਨੇ ਉਹ ਮੇਰੇ ਗੀਤਾਂ ਨੂੰ ਮਿਲੀਆਂ। ਸੋ ਪਹਿਲਾਂ ਤਾਂ ਮੈਂ ਗੀਤ ਸ਼ੁਰੂ ਸ਼ੁਰੂ 'ਚ ਲਿਖੇ, ਉਸ ਤੋਂ ਬਾਅਦ ਫਿਰ ਗਜ਼ਲ ਸਿਰਫ ਲਿਖੀ। ਹੁਣ ਵੀ ਮੇਰਾ ਜਿਹੜਾ ਜ਼ਿਆਦਾ ਮੋਹ ਗਜ਼ਲ ਨਾਲ ਹੀ ਹੈ। ਸੋ ਗੀਤਾਂ ਦੀ ਗੱਲ ਇਸ ਤਰ੍ਹਾਂ ਹੋਈ ਕਿ ਜਦੋਂ ਮਹਿਫਲਾਂ ਲੱਗਦੀਆਂ ਸੀ ਉਹਦੇ ਵਿੱਚ ਉਹ ਆਮ ਤੌਰ ਤੇ ਆਲੋਚਨਾ ਕਰਦੇ ਸੀ ਜਿਹੜੇ ਪੰਜਾਬੀ ਦੇ ਗੀਤ ਨੇ ਬਹੁਤ ਚੰਗੇ ਗੀਤ ਨਹੀਂ ਹੈ। ਤੇ ਮੈਨੂੰ ਇਹ ਮਹਿਸੂਸ ਹੁੰਦਾ ਸੀ ਵੀ ਚੰਗੇ ਗੀਤ ਫਿਰ ਹੁੰਦੇ ਕੀ ਨੇ, ਜਾਂ ਕਿਸ ਤਰ੍ਹਾਂ ਦੇ ਹੁੰਦੇ, ਵੀ ਜਾਂ ਤਾਂ ਕੁਛ ਉਹ ਪੇਸ਼ ਵੀ ਕਰੀਏ ਫਿਰ ਪਤਾ ਲੱਗੇ। ਸੋ ਉਸ ਤਰ੍ਹਾਂ ਸੋਚਦਿਆਂ ਸੋਚਦਿਆਂ ਮੈਂ ਖੁਦ ਕੁਛ ਗੀਤ ਆ ਜਿਹੜੇ ਉਹ ਲਿਖੇ, ਤੇ ਸਾਵਰਕੋਟੀ ਉਹਨਾਂ ਦੇ ਨਾਲ ਸੰਪਰਕ, ਪਹਿਲਾ ਗੀਤ ਉਹਨੇ ਗਾਇਆ ਸੀ ਵੇ ਠੀਕ ਬਣਜਾ ਰਿਹਾ ਸਾਡੀ ਗਲੀ ਵੀ ਗੇੜਾ ਮਾਰ, ਹੋਰ ਵੀ ਉਹਨੇ ਗਾਣੇ ਗਾਏ, ਨਿੱਤ ਚਿਹਰਿਆਂ ਦੀ ਭੀੜ ਨੂੰ ਫਰੋਲਦੇ ਰਹਾਂਗੇ, ਦੂਰ ਜਾਣ ਵਾਲੇ ਤੈਨੂੰ ਟੋਲਦੇ ਰਹਾਂਗੇ। ਤੇ ਉਸ ਤੋਂ ਬਾਅਦ ਫਿਰ ਹੋਰ ਜਿਹੜੇ ਗਾਇਕ ਜਸਵਿੰਦਰ ਬਿੱਲਾ ਹੋਰੀ ਉਹਨਾਂ ਨੇ ਕੁਛ ਗੀਤ ਗਾਏ ਨੇ, ਤੇ ਫਿਰ ਗਿੱਲ ਹਰਦੀਪ ਹੋਰਾਂ ਦਾ ਇੱਕ ਗਾਣਾ ਬੜਾ ਮਕਬੂਲ ਹੋਇਆ ਸੀ, ਕੋਈ ਵੀਡੀਓ ਵਗੈਰਾ ਤਾਂ ਨਹੀਂ ਬਣੀ, ਕਿ ਦੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਕਿ ਬਿਲਕੁਲ ਬੋਲੀ ਨਾ ਰਹੀ ਤਾਂ ਕਵਿਤਾਵਾਂ ਰੁੜ ਜਾਣੀਆਂ, ਮਾਵਾਂ ਦੀਆਂ ਲੋਰੀਆਂ ਦੁਆਵਾਂ ਰੁੜ ਜਾਣ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ, ਦੇਖਿਓ ਪੰਜਾਬੀ ਪੰਜਾਬੀ ਨਾ ਭੁਲਾ। ਤੇ ਫਿਰ ਗੀਤ ਲਿਖਦਿਆਂ ਲਿਖਦਿਆਂ ਇਹ ਗੀਤ ਲਿਖਿਆ ਗਿਆ, ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ। ਇੱਕ ਸਿੰਗਰ ਨੂੰ ਮੈਂ ਥੋੜਾ ਦਿਖਾਇਆ ਵੀ ਤੇ ਉਹਨੂੰ ਪਤਾ ਚੰਗੀ ਤਰ੍ਹਾਂ ਸਮਝ ਨਹੀਂ ਆਇਆ, ਤੇ ਫਿਰ ਉਹਨੇ ਮੈਂ ਸੋਚਿਆ ਵੀ ਗੀਤ ਮੈਨੂੰ ਬੜਾ ਪਸੰਦ ਸੀ ਕਿਉਂਕਿ ਕੋਈ ਚੀਜ਼ ਤੁਹਾਡੇ ਦਿਲੋਂ ਨਿਕਲੀ ਹੋਵੇ, ਮੈਨੂੰ ਖੁਦ ਨੂੰ ਮਹਿਸੂਸ ਹੁੰਦਾ ਸੀ। ਫਿਰ ਇੱਕੋ ਹੀ ਚਿਹਰਾ ਮੇਰੇ ਸਾਹਮਣੇ ਆਇਆ ਹੰਸਰਾਜ ਹੰਸਰਾ, ਕਿਉਂਕਿ ਉਹਨਾਂ ਨੂੰ ਮੈਂ ਸੁਣਿਆ ਹੋਇਆ ਸੀ ਔਰ ਇਸ ਤਰ੍ਹਾਂ ਦੇ ਸਾਹਿਤਕ ਗੀਤ ਗਾਉਂਦੇ ਸੀ। ਇੱਕੋ ਹੀ ਗਾਣਾ ਉਹਨਾਂ ਨੂੰ ਭੇਜਿਆ ਸੀ ਬਾਈ ਮੇਲ, ਤੇ ਬਾਈ ਮੇਲ ਹੀ ਉਹਨਾਂ ਦਾ ਜਵਾਬ ਆ ਗਿਆ ਵੀ ਜੇ ਮੈਂ ਗਾ ਸਕਦਾ ਹੋਇਆ ਤਾਂ ਮੈਂ ਤੈਨੂੰ ਦੱਸੂੰਗਾ। ਥੋੜ੍ਹੀ ਦੇਰ ਬਾਅਦ ਉਹਨੇ ਇਹਦੀ ਤਰਜ਼ ਬਣਾ ਕੇ ਵੱਖ ਵੱਖ ਸਟੇਜਾਂ ਤੇ ਗਾਉਣਾ ਸ਼ੁਰੂ ਕਰ ਦਿੱਤਾ, ਤੇ 1999 ਵਿੱਚ ਰਿਕਾਰਡ ਹੋ ਕੇ ਟੈਪਸ ਕੰਪਨੀ ਰਾਹੀਂ ਜਦੋਂ ਆਇਆ
ਤਾਂ ਬੜਾ ਮਕਬੂਲ ਹੋਇਆ, ਲੋਕਾਂ ਦੇ ਦਿਲਾਂ ਤੱਕ ਉਹ ਗੱਲ ਜਿਹੜੀ ਉਹ ਪਹੁੰਚ ਗਈ। ਇਹ ਬਿਲਕੁਲ, ਗੀਤ ਫਿਰ ਨਾ ਹੱਸਦਾ ਰਿਹਾ ਨਾ ਮੇਰਾ, ਸਾਰਿਆਂ ਦਾ ਹੋ। ਔਰ ਇਹ ਗੀਤ ਬਹੁਤ ਹੀ ਸੁਣਨ ਚ ਵੀ ਚੰਗਾ ਲੱਗਦਾ, ਔਰ ਉਹਨਾਂ ਨੇ ਗਾਇਆ ਵੀ ਬਹੁਤ ਖੂਬਸੂਰਤੀ ਨਾਲ, ਔਰ ਤੁਸੀਂ ਲਿਖਿਆ ਬੜੀ ਖੂਬਸੂਰਤੀ ਨਾਲ ਹੈ, ਤੇ ਸ਼ਾਇਦ ਅੱਜ ਸਾਡੇ ਦਰਸ਼ਕਾਂ ਨੂੰ ਇਹ ਪਤਾ ਚੱਲਿਆ ਹੋਏਗਾ ਕਿ ਇਹਦੇ ਕਲਮਕਾਰ ਨਾਲ ਅੱਜ ਅਸੀਂ ਮਿਲ ਰਹੇ ਹਾਂ ਇਸ ਗੀਤ ਦੇ, ਤੇ ਜਿਹੜਾ ਤੁਸੀਂ ਦੂਜਾ ਗੀਤ ਦੱਸਿਆ ਨਾ, ਵੇਖਿਓ ਪੰਜਾਬੀ ਹੋ ਪੰਜਾਬੀ ਨਾ ਭੁਲਾ ਦਿਓ, ਇਹ ਵੀ ਬਹੁਤ ਜ਼ਿਆਦਾ ਜੀ ਤੁਹਾਡਾ ਗੀਤ ਹਰਮਨ ਪਿਆਰਾ ਰਿਹਾ ਆ, ਕਿਉਂਕਿ ਇਹ ਤਾਂ ਸਟੇਜਾਂ ਤੇ ਮੈਂ ਅਕਸਰ ਦੇਖਿਆ ਕਿ ਸਟੇਜ ਸੰਚਾਲਨ ਕਰਨ ਵਾਲੇ ਜਿਹੜੇ ਸਾਡੇ ਸਾਥੀ ਆ ਉਹ ਵੀ ਇਹਨੂੰ ਸਤਰਾਂ ਬੋਲਦੇ ਆ ਜਦੋਂ ਪੰਜਾਬੀਅਤ ਦੀ ਗੱਲ ਗੁੱਡ। ਹੁੰਦੀ ਆ, ਤੇ ਹਾਂਜੀ, ਹੁਣ ਸਕੂਲਾਂ ਵਿੱਚ ਵੀ ਲਿਖਿਆ ਹਾਂਜੀ ਹੋਇਆ, ਹਾਂ ਸਕੂਲ ਬੱਚੇ ਕੰਪੀਟੀਸ਼ਨ ਵਿੱਚ ਗਾਉਂਦੇ ਨੇ। ਹਾਂ। ਤੇ ਹੁਣ ਜਿਹੜੀ ਤੁਹਾਡੀ ਪੁਸਤਕ ਆਈ ਹੈ ਵੇਲ ਰੁਪਏ ਦੀ ਵੇਲ, ਇਹਦੇ ਵਿੱਚ ਜੇ ਅਸੀਂ ਇਹਦਾ ਸਰਵਰਕ ਵੇਖਦੇ ਹਾਂ, ਇਹਦਾ ਕਵਰ ਪੇਜ ਵੇਖਦੇ ਹਾਂ, ਤੇ ਉਹਦੇ ਉੱਪਰ ਇੱਕ ਬੜੀ ਵਧੀਆ ਝਲਕ ਮਿਲਦੀ ਹੈ ਸਾਡੇ ਪੰਜਾਬੀ ਸੱਭਿਆਚਾਰ ਦੀ, ਕਿ ਜਿਹਦੇ ਚ ਵੇਲ ਜਿਹੜੀ ਆ ਮੰਗੀ ਜਾਂਦੀ ਹੈ ਕਿ ਸ਼ਗਨਾਂ ਦੇ ਸਮੇਂ ਤੇ, ਤੁਸੀਂ ਇਸ ਪੁਸਤਕ ਦਾ ਨਾਮ ਤੁਹਾਡੇ ਜ਼ਿਹਨ ਚ ਕਿਵੇਂ ਆਇਆ ਕਿ ਤੁਸੀਂ ਇਹ ਨਾਮ ਰੱਖਣਾ? ਇਹੀ ਮੇਰੇ ਜ਼ਿਹਨ 'ਚ ਸੀ ਕਿ ਅੱਜ ਕੱਲ੍ਹ ਜਿਹੜਾ ਮਾਹੌਲ ਮੈਂ ਦੇਖਦਾ ਆਲੇ ਦੁਆਲੇ, ਉਹ ਹਰ ਚੀਜ਼ ਹੈ ਜਿਹੜੀ ਪੈਸੇ ਤੋਂ ਸ਼ੁਰੂ ਹੁੰਦੀ ਹੈ, ਪੈਸੇ ਤੇ ਖਤਮ ਹੁੰਦੀ ਹੈ। ਤੇ ਮੈਨੂੰ ਫਿਰ ਇਹ ਸੋਚਦਿਆਂ ਸੋਚਦਿਆਂ ਉਹ ਦ੍ਰਿਸ਼ ਯਾਦ ਆ ਗਏ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਨਕਲਾਂ ਕਰਾਉਂਦੇ ਨੇ, ਉਦੋਂ ਫਿਰ ਉਹ ਵੇਲ ਕਰਾਉਂਦੇ ਤੇ ਉਂਗਲੀ ਵਿੱਚ ਇੱਦਾਂ ਪਹੀਆ ਉੱਪਰ ਚੱਕ ਦਿੰਦੇ ਨੇ, ਜਿਹੜਾ ਨਚਾਰ ਹੁੰਦਾ ਉਹ ਗਾਉਂਦਾ ਤੇ ਜਾ ਕੇ ਫਿਰ ਉਹਦੀ ਸਿਫਤ ਕਰਦਾ ਕਿ ਵੇਲ ਰੁਪਏ ਦੀ ਵੇਲ ਦੇ ਨਾਲ ਕਿੰਨਾ ਕੁਛ ਉਹਦੀ ਸਿਫਤ ਵਿੱਚ ਬੋਲਦਾ। ਸੋ ਇਸੇ ਤਰ੍ਹਾਂ ਦਾ ਮਾਹੌਲ ਮੈਨੂੰ ਅੱਜ ਲੱਗਾ ਕਿ ਬਿਲਕੁਲ ਅੱਜ ਵੀ ਸ਼ਾਇਦ ਅਸੀਂ ਉਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਫਸੇ ਹੋਏ, ਸਗੋਂ ਜ਼ਿਆਦਾ ਫਸ ਗਏ ਹਾਂ, ਕਿ ਜਿਹਦੇ ਵਿੱਚ ਫਿਰ ਜਿਹੜੇ ਨਚਾਰ ਨੇ ਉਹ ਲੋਕ ਨੇ ਤੇ ਵੇਲਾਂ ਕਰਾਉਣ ਵਾਲੇ ਜਿਹੜੇ ਵੱਡੇ ਕਾਰਪੋਰੇਟ ਜਗਤ ਦੇ ਜਿਹੜਾ ਉਹ ਨੇ, ਉਹਨਾਂ ਵਿੱਚ ਕੰਪੀਟੀਸ਼ਨ, ਨਕਲਾਂ ਵਿੱਚ ਲੜਾਈ ਵੀ ਹੋ ਜਾਂਦੀ ਸੀ। ਸੋ ਇਸੇ ਤਰ੍ਹਾਂ ਦੀ ਉਹ ਲੜਾਈ ਹੈ ਜਿਹੜੀ ਮੈਨੂੰ ਉਸ ਕਾਰਪੋਰੇਸ਼ਨ ਵਰਲਡ ਦੇ ਵਿੱਚ ਨਜ਼ਰ ਆਏ ਤੇ ਲੋਕਾਂ ਨੂੰ ਕਿਵੇਂ ਰਚਾਉਂਦੇ ਨੇ। ਸੋ ਉਹ ਸਾਰੇ ਜਿਹੜੇ ਦ੍ਰਿਸ਼ ਨੇ ਮੈਨੂੰ ਮਿਲਦੇ ਜੁਲਦੇ ਨਜ਼ਰ ਆਏ, ਉਹ ਨਜ਼ਮ ਵੀ ਮੇਰੀ ਇਸੇ ਤਰ੍ਹਾਂ ਦੀ ਸੀ। ਸੋ ਇਸ ਜੀ ਕਰਕੇ ਮੈਂ ਸੋਚਿਆ ਕਿ ਇਹ ਲੋਕ ਭਾਵਨਾ ਦੇ ਬਹੁਤ ਨੇੜੇ ਨਾ ਆਇਆ। ਤੇ ਤੁਸੀਂ ਇਹਦੇ ਕੋਈ ਨਜ਼ਮ ਸਾਡੇ ਨਾਲ ਸਾਂਝੀ ਕਰੋ, ਵੇਲ ਰੁਪਏ ਦੀ ਵੇਲ ਪੁਸਤਕ ਚੋਂ, ਜਿਹੜੀ ਪਾਠਕਾਂ ਦਰਸ਼ਕਾਂ ਨੂੰ ਚੰਗੀ ਲੱਗੇਗੀ, ਤੁਸੀਂ ਆਪਣੇ ਮੁਖਾਰਬਿੰਦ ਤੋਂ ਜ਼ਰੂਰ ਸੁਣਾਓ। ਇਹਦਾ ਜਿਹੜਾ ਮਤਲਬ ਇਹੀ ਹੈਗੀ ਨਾ ਟਾਈਟਲ, ਇਹਦੇ ਚ ਕੁਛ ਜਿਹੜੇ ਬੰਦ ਨੇ ਕਿ ਮੁੜ ਮੁੜ ਉਹੀ ਰੰਗ ਤਮਾਸ਼ੇ, ਮੁੜ ਮੁੜ ਉਹੀ ਖੇਲ, ਵੇਲ ਰੁਪਏ ਦੀ ਪੱਤੇ ਜੇ ਖੁਦਕੁਸ਼ੀਆਂ ਕਰ ਗਏ, ਜੜ੍ਹਾਂ ਦੇ ਹੁੰਦਿਆਂ ਜੇ ਰੁੱਖ ਮਰ ਗਏ, ਜੇ ਨੀਂਦਾਂ ਤੋਂ ਸੁਪਨੇ ਡਰ ਗਏ, ਹਰੀ ਹੋਣ ਤੋਂ ਪਹਿਲਾਂ ਸੁੱਕ ਜੂ ਫਿਰ ਜ਼ਿੰਦਗੀ ਦੀ ਵੇਲ, ਵੇਲ ਰੁਪਏ ਦੀ ਵੇਲ, ਕਿ ਬੇਧਰਮੇ ਧਰਮਾਂ ਦੇ ਝੇੜੇ ਹੋਣ ਦੇਣ ਨਾ ਬੰਦੇ ਨੇੜੇ, ਖੂਨ ਖਰਾਬਾ ਰੱਬ ਦੇ ਵਿਹੜੇ, ਇਹਨਾਂ ਨੂੰ ਪਤਾ ਨਹੀਂ ਚੰਬੜੇ ਹੋਏ ਕਿਹੜੇ ਭੂ ਚੜੇ, ਵੇਲ ਰੁਪਏ ਦੀ ਕਿ ਧੱਕਮ ਧੱਕਾ ਆਪੋ ਧਾਪੀ, ਮਾਰ ਮਾਰ ਕੇ ਪੱਟ ਤੇ ਥਾਪੀ, ਧਾਵੇ ਬੋਲਣ ਆਕੀ ਪਾਪੀ, ਲਿਸੇ ਲੋਕੀ ਸਹਿਮੇ ਦੁਬਕੇ, ਪਾਵੇ ਕੌਣ ਕੇ ਵੇਲ ਰੁਪਏ ਵੇਲ, ਤੇ ਇਸ਼ਕ ਧਮਾਲਾਂ ਦਿਲ ਦੇ ਵਿਹੜੇ, ਇੱਕ ਹੀਰ ਤੇ ਲੱਖਾਂ ਖੇੜੇ, ਰਾਂਝਣ ਕਿਸ ਕਿਸ ਨਾਲ ਨਵੇੜੇ, ਤਖਤ ਹਜ਼ਾਰਾ ਤਖਤੋਂ ਲੱਥਾ, ਵਿਗੜ ਗਏ ਸਭ ਖੇਰ, ਵਾਹ ਵੱਡਾ ਬਹੁਤ ਅਡੰਬਰ ਹੋਇਆ, ਪੈਸਾ ਪੀਰ ਪੈਗੰਬਰ ਹੋਇਆ, ਕੀ ਬਾਤ, ਵੱਡਾ ਬਹੁਤ ਅਡੰਬਰ ਹੋਇਆ, ਪੈਸਾ ਪੀਰ ਪੈਗੰਬਰ ਹੋਇਆ, ਇਸ ਦਾ ਪਹਿਲਾ ਨੰਬਰ ਹੋਇਆ, ਇਸ ਦੇ ਦਰ ਤੇ ਵਿਕਣੇ ਆਏ, ਜਲ ਬਾਜੂ ਮਿੱਟੀ ਤੇਲ, ਵੇਲ ਰੁਪਏ ਦੀ ਵੇਲ, ਕਿ ਰੰਗ ਉੱਡਦੇ ਰੰਗ ਫੁਰਦੇ ਜਾਂਦੇ, ਰੰਗਲੇ ਸੱਜਣ ਤੁਰਦੇ ਜਾਂਦੇ, ਆਰਥੀ ਚੁੱਕੀ ਮੁਰਦੇ ਜਾਂਦੇ, ਕੰਗ ਇਹ ਦੁਨੀਆ ਹੋਵੇ ਜੀਕਰ, ਕੱਚਿਆਂ ਰੰਗਾਂ ਦੀ ਵੇਲ। ਬਹੁਤ ਖੂਬ, ਬਹੁਤ ਖੂਬ। ਸੋ ਇਹਦੇ ਸਾਰੇ ਪ੍ਰਭਾਵ ਜਿਹੜੇ ਨੇ, ਸੋ ਅੱਜ ਦਾ ਜੋ ਵੀ ਦ੍ਰਿਸ਼ ਠੀਕ ਹੈ, ਉਹਦੇ ਮਤਲਬ ਅਰਥ ਹਾਂ, ਤੁਸੀਂ ਰੱਬ ਰੁਪਈਆ ਦੇ ਵਿੱਚ ਵੀ ਕੁਝ ਇਦਾਂ ਦਾ ਹੀ ਇਸੇ ਭਾਵ, ਤਰ੍ਹਾਂ, ਹਾਂ ਇਸੇ ਤਰ੍ਹਾਂ ਉਹਦੇ ਵਿੱਚ ਤੇ ਵਧਾਈ ਲੱਗੇ ਹਾਂ ਕਿ ਥੋੜੀ ਰੱਬ ਸਾਂਝੀ ਰੁਪਈਆ, ਕਰ ਲਿਓ। ਲੱਭ ਰੁਪਈਆ, ਕਿ ਦੁਨੀਆ ਉੱਤੇ ਜਬ ਬੜੇ ਨੇ, ਸਭ ਤੋਂ ਵੱਡਾ ਜਬ ਰੁਪਈਆ। ਰੁਪਈਆ ਤੂੰ ਜਿਹਦੇ ਨਾਲ ਵੀ ਗੱਲ ਕਰੋ ਇਹੀ ਕਰ, ਤੂੰ ਜ਼ਰਬਾਂ ਦਿੰਦਾ ਲੱਖਾਂ ਨੂੰ, ਤੂੰ ਇਕੱਠੇ ਕਰਦਾ ਕੱਖਾਂ ਨੂੰ, ਜ਼ਰਾ ਦੇਖ ਖੋਲ ਕੇ ਅੱਖਾਂ ਨੂੰ, ਅਰਬਾਂ ਖਰਬਾਂ ਵਾਲੇ ਬੰਦੇ ਤੁਰ ਗਏ ਇੱਥੇ ਛੱਡ ਰੁਪਈਆ, ਇਹ ਸਭ ਤੋਂ ਵੱਡਾ ਜਬ ਰੁਪਈਆ, ਕੀਤੇ ਰੱਬ ਨਾਲ ਸੌਦੇ, ਚੰਗੇ ਪੈਸੇ ਸੁੱਟੇ ਪੈਸੇ ਮੰਗੇ, ਸੁਪਨੇ ਦੇਖੇ ਰੰਗ ਬਿਰੰਗੇ, ਤੇਰੀ ਸੁਰਤੀ ਨਾਲੋਂ ਬੰਦਿਆ ਹੁੰਦਾ ਨਹੀਂ ਅਲੱਗ ਰੁਪਈਆ, ਕਿ ਮੋਹ ਸਾਰਾ ਇਹ ਜੱਗ ਲੈਂਦਾ ਹੈ, ਠੱਗਾਂ ਨੂੰ ਵੀ ਠੱਗ ਲੈਂਦਾ, ਲਾ ਸਿਰ ਉੱਤੋਂ ਪੱਗ ਲੈਂਦਾ ਹੈ,
ਕਹਿਣ ਸਿਆਣੇ ਲਾਲਚੀਆਂ ਦੇ ਪਿੱਛੇ ਜਾਂਦਾ ਲੱਗ ਰੁਪਈਆ, ਇਹ ਸਭ ਤੋਂ ਵੱਡਾ ਜਬ ਰੁਪਈਆ ਇਕੱਠਾ ਪੈਸਾ ਵਾਲਾ ਹੋਇਆ, ਇਕੱਠਾ ਪੈਸਾ ਵਾਲਾ ਹੋਇਆ ਕਿੱਡਾ ਕਾਲਾ ਮਾਲਾ ਹੋਇਆ, ਕਿ ਵਾਲਾ ਪੈਸਾ ਕਾਲਾ ਹੋਇਆ ਜਦ ਠੱਗੀਆਂ ਤੋਂ ਲਹਿੰਦੇ ਪਾਦੇ ਧੂੰਆਂ ਦਿੰਦਾ ਕੱਢ ਰੁਪਈਆ, ਸਭ ਤੋਂ ਵੱਡਾ ਜਬ ਰੁਪਈਆ ਢਿੱਡ ਨੂੰ ਦੇਵੇ ਝੁਲਕਾ ਸੱਜਣਾ, ਤੋਰੇ ਤੋਰੀ ਫੁਲਕਾ ਸੱਜਣਾ, ਇਹ ਮਾਲਕ ਹਰ ਮੁਲਕਾ ਸੱਜਣਾ, ਛੱਡ ਦੇਸ ਪਰਦੇਸੀ ਹੋ ਗਏ ਚੁੱਲ੍ਹੇ ਵਾਲੇ ਅੱਗ ਰੁਪਈਆ, ਇਹ ਸੱਚੀਆਂ ਕਿਰਤ ਕਮਾਈਆਂ ਕਰੀਏ ਫਿਰ ਭਾਵੇਂ ਕੰਗ ਝੋਲੀਆਂ ਭਰੀਏ, ਉਸ ਡਾਢੇ ਤੋਂ ਹਰਦਮ ਲਈਏ ਲੋੜਾਂ ਜੋਗਾ ਸੱਚੀ ਕਿਰਤ ਸੌਖਾ ਜੰਗ, ਜਬ ਰੁਪਈਆ ਸਭ ਤੋਂ ਵੱਡਾ ਜਬ ਰੁਪਈਆ। ਸੋ ਬਹੁਤ ਅਸਲ ਵਿੱਚ ਲਾਲਚ ਹੈ ਨਾ ਜਿਹੜਾ, ਉਹ ਫਿਰ ਇਸ ਪਾਸੇ ਤੋਰਦੇ ਖੁੱਭ ਜਾਂਦੇ ਦਲ ਚ। ਬਿਲਕੁਲ। ਤੇ ਕੰਗ ਸਾਹਿਬ, ਜਿਸ ਤਰ੍ਹਾਂ ਸਾਡੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਵੱਖ ਵੱਖ ਮੁਲਕਾਂ ਦੇ ਵਿੱਚ ਆਪਣਾ ਰਹਿ ਰਹੇ ਨੇ, ਔਰ ਉੱਥੋਂ ਦੇ ਸੱਭਿਆਚਾਰ ਨੂੰ ਵੀ ਅਪਣਾ ਰਹੇ, ਇੱਧਰੋਂ ਦਾ ਸੱਭਿਆਚਾਰ ਵੀ ਭੁੱਲਦੇ ਨਹੀਂ ਹੈ। ਤੇ ਤੁਹਾਡੇ ਇੰਨੇ ਵਰਿਆਂ ਤੋਂ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਹੋ, ਤੇ ਹਾਲੇ ਵੀ ਤੁਹਾਡੀਆਂ ਕਵਿਤਾਵਾਂ 'ਚ ਕਿਤੇ ਕਿਤੇ ਉਦਰੇਵਾਂ, ਉਦਾਸੀ, ਹੈ ਨਾ, ਇਕੱਲਤਾ, ਉੱਥੋਂ ਦੇ ਵਤਨ ਦੀ, ਆਪਣੇ ਵਤਨ ਦੀ ਯਾਦ, ਉਹ ਇਹ ਸਾਰੇ ਵਿਸ਼ੇ ਬੜੇ ਭਾਵੁਕਤਾ ਨਾਲ ਤੁਸੀਂ ਲਿਖੇ ਆ। ਇਹਨਾਂ ਵਿਸ਼ਿਆਂ ਵਿੱਚ ਕੀ ਹਾਲੇ ਵੀ ਇਸ ਤਰ੍ਹਾਂ ਦਾ ਉੱਥੇ ਸਾਨੂੰ ਉੱਪਰ ਆਪਾਂ ਨੂੰ ਦਰੇਵਾ ਮਹਿਸੂਸ ਕਰਦੇ ਆ ਸਾਡੇ ਸਾਥੀ ਇੱਥੋਂ ਵਾਲੇ? ਹਾਂ ਬਿਲਕੁਲ, ਇਹ ਨਿਰਭਰ ਕਰਦਾ ਕਿ ਤੁਹਾਡੀ ਸੰਵੇਦਨਾ, ਕਿ ਤੁਸੀਂ ਕਿੰਨੇ ਸੰਵੇਦਨ ਹੋ, ਤੇ ਅਸੀਂ ਕਿਉਂਕਿ ਤਕਰੀਬਨ ਇੱਥੇ ਜੋ ਬਣਨਾ ਹੁੰਦਾ ਬੰਦੇ ਦਾ ਜਿਸ ਉਮਰ ਤੱਕ ਜੋ ਵੀ ਉਹਦੇ ਵਿੱਚ ਰੰਗ ਭਰਨੇ ਹੁੰਦੇ, ਮੈਂ ਉਸ ਅਵਸਥਾ ਵਿੱਚ ਉਸ ਜ਼ਿੰਦਗੀ ਦੇ ਮੋੜ ਤੇ ਗਿਆ ਉੱਥੇ। ਸੋ ਸਾਡੇ ਅੰਦਰ ਜਿਹੜਾ ਪੰਜਾਬ ਵਸਿਆ ਹੋਇਆ ਬਿਲਕੁਲ ਬਿਲਕੁਲ। ਉਹਨੂੰ ਅਸੀਂ ਕਿਸ ਤਰ੍ਹਾਂ ਵੀ ਨਹੀਂ ਕੱਢ ਸਕਦੇ, ਹਾਂ, ਮੇਰਾ ਖਿਆਲ ਉਹਨੂੰ ਹਮੇਸ਼ਾ ਹੀ ਯਾਦ ਰੱਖੀ। ਤੁਹਾਡੇ ਵਾਲੀ ਜਨਰੇਸ਼ਨ 'ਚ ਇਹ ਚੀਜ਼ ਹਾਲੇ ਜ਼ਿਆਦਾ ਆ, ਇਸ ਤੋਂ ਅਗਲੀ ਜਨਰੇਸ਼ਨ ਜਿਹੜੀ ਆ ਉਹ ਥੋੜਾ ਜਿਹਾ, ਉਹ ਘੱਟ ਹੋ ਸਕਦਾ, ਉਹ ਇਹ ਵੀ ਹੋ ਸਕਦਾ ਕਿ ਪਦਾਰਥਕ ਜ਼ਿਆਦਾ ਹੈ ਉਸ ਪਾਸੇ ਉਹਦਾ ਧਿਆਨ ਜ਼ਿਆਦਾ ਹੈ, ਕਿਉਂਕਿ ਤਿੰਨਾਂ ਤਲਾਂ ਤੇ ਬੰਦਾ ਜੀਂਦਾ ਨਾ, ਇੱਕ ਤਾਂ ਸਰੀਰ ਦੇ ਤਲ ਤੇ, ਫਿਰ ਮਨ ਦੇ ਤਲ ਤੇ, ਉਸ ਤੋਂ ਬਾਅਦ ਫਿਰ ਆਤਮਾ ਦੇ ਤਲ। ਬਿਲਕੁਲ ਤੁਸੀਂ ਕਿਸ ਤਲ ਤੇ ਜੀਉ ਰਹੇ ਤੇ ਕਿਸ ਤਲ ਤੇ ਜੀਉ ਕੇ ਤੁਹਾਨੂੰ ਇੱਕ ਸੰਤੁਸ਼ਟੀ ਮਿਲ ਰਹੀ, ਇਹਦੇ ਤੇ ਬੜਾ ਨਿਰਭਰ ਕਰਦਾ। ਬਿਲਕੁਲ ਤੇ ਜੇ ਤੁਸੀਂ ਜੀ ਸਿਰਫ ਸਰੀਰ ਦੇ ਪੱਧਰ ਤੇ ਰਹੇ ਹੋ, ਸਰੀਰ ਤੇ ਸੰਸਾਰ ਇਹਦੇ ਵਿੱਚ ਤੁਸੀਂ ਖੁਸ਼ ਹੋ, ਤਾਂ ਫਿਰ ਜਿਹੜਾ ਉਦਰੇਵਾ ਹੈ ਜਾਂ ਉਦਾਸੀ ਹੈ, ਇਹ ਬੜੀਆਂ ਮਹਿੰਗੀਆਂ ਭਾਵਨਾਵਾਂ ਨੇ, ਜੇ ਵੀ ਅੰਦਰੋਂ ਨਿਕਲ ਜਾਣ ਤਾਂ ਮੈਨੂੰ ਲੱਗਦਾ ਬੰਦਾ ਤਾਂ ਬੰਦਾ ਹੀ ਨਹੀਂ ਰਹਿੰਦਾ, ਆਤਮਾ ਨਾਲ ਹੀ ਟੁੱਟ ਜਾਂਦਾ। ਔਰ ਤੁਸੀਂ ਬੜੀ ਖੂਬਸੂਰਤੀ ਨਾਲ ਲਿਖਦੇ ਹੋ ਕਿ ਘਰ ਦੇ ਬੂਹੇ ਢੋ ਆਇਆ ਹਾਂ, ਮੈਂ ਵੀ ਪਿੰਡੋਂ ਹੋ ਆਇਆ ਹਾਂ, ਹੋ ਮਰ ਆਇਆ। ਗਏ ਮਗਰੋਂ ਮਾਪੇ ਆਪੇ, ਦਰ ਤੇ ਬਹਿ ਕੇ ਰੋ ਆਇਆ ਹਾਂ। ਕਿਆ ਮਤਲਬ, ਤੁਸੀਂ ਉਸ ਪਲ ਨੂੰ ਫੜਿਆ ਆ ਜਿਹੜਾ ਪਲ ਸਾਡੇ ਜਿਹੜੇ NRIs ਨੇ, ਸਾਡੇ ਭੈਣ ਭਰਾ ਉਹ ਮਹਿਸੂਸ ਕਰਦੇ ਨੇ ਕਿ ਮਾਪੇ ਵੀ ਪਿੱਛੋਂ ਕਈ ਵਾਰ ਤੁਰ ਜਾਂਦੇ ਨੇ, ਤੇ ਸਾਰਾ ਦਰਦਾਂ ਦੀ ਛਲਨੀ ਛੱਤ ਵਾਂਗੂ ਤਿਪ ਤਿਪ ਕਰਕੇ ਜੋ ਆਇਆ ਹਾਂ। ਇੰਨੀ ਰਵਾਇਤ ਆਇਆ। ਤੁਹਾਡੀ ਰਚਨਾ ਦੇ ਵਿੱਚ ਕਿ ਆਪਣੇ ਆਪ ਹੀ ਚੱਲਦੀ ਜਾਂਦੀ ਹੈ, ਸਾਨੂੰ ਬਹੁਤਾ ਯਤਨ ਕਰਨ ਦੀ ਲੋੜ ਨਹੀਂ, ਅਗਲੀ ਲਾਈਨ ਫੜ ਲਓ ਨਾਲ ਹੀ ਉਹ। ਤੇ ਮੈਨੂੰ ਲੱਗਦਾ ਤੁਹਾਡਾ ਜਿਹੜਾ ਸਬਜੈਕਟ, ਤੁਹਾਡਾ ਵਿਸ਼ਾ ਸੀ ਨਾ ਮੈਥ ਜਾਂ ਗਣਿਤ ਜਾਂ ਸਾਇੰਸ, ਉਹਦੇ ਮਤਲਬ ਤੁਸੀਂ ਉਹਨੂੰ ਇਮੋਸ਼ਨਲ ਨਾਲ ਵੀ ਜੋੜਦੇ ਹੋ ਕਿਸੇ ਵਿਸ਼ੇ ਨੂੰ, ਤੇ ਉਹਦੇ ਨਾਲ ਤਰਕ ਨਾਲ ਵੀ ਜੋੜਦੇ ਹੋ, ਦੋਨੇ ਚੀਜ਼ਾਂ ਆ ਤੁਸੀਂ ਕਵੀ, ਇਹ ਦੋਨੋਂ ਚੀਜ਼ਾਂ ਦੋਨੋਂ ਤੁਹਾਡੀ ਮੇਰੇ ਤੋਂ ਕਵਿਤਾ। ਦੋਨੋਂ ਚਾਹੀਦੇ ਨੇ, ਕਿਸੇ ਹਾਂਜੀ ਇੱਕ ਨਾਲ ਅਸੀਂ ਜੋੜ ਦਈਏ ਇੱਕ ਨਾਲ ਨਾ ਜੋੜੀਏ, ਹਾਂ ਤਾਂ ਫਿਰ ਵੀ ਉਹ ਜਿਹੜੀ ਚੀਜ਼ ਤਰੰਗਤ ਹੋਣੀ ਚਾਹੀਦੀ ਜੋ ਭਾਵ ਉਹ ਨਹੀਂ ਹੁੰਦੀ, ਜਿਵੇਂ ਇੱਕ ਤਾਰ ਜੋੜ ਦਈਏ ਇੱਕ ਨਾ ਜੋੜੀ ਤਾਂ ਫਿਰ ਵੀ ਰੋਸ਼ਨੀ ਨਾ ਬਲਬ ਜਗਦਾ ਨਹੀਂ, ਸੋ ਦੋਨੋਂ ਹੀ ਜੁੜੀਆਂ ਹੋਣ ਬਿਲਕੁਲ ਤਾਂ ਬਿਲਕੁਲ ਫਿਰ ਹੀ ਉਹ ਜਿਹੜੀ ਭਾਵਨਾ ਸ਼ਬਦਾਂ ਦੇ ਪੂਰੀ ਤਰ੍ਹਾਂ ਦੇ ਨਾਲ ਪੂਰੇ ਜਲੌ ਦੇ ਵਿੱਚ ਵਿਅਕਤ ਹੋ। ਬਿਲਕੁਲ ਇਸ ਤਰ੍ਹਾਂ ਦੇ ਇੱਕ ਹੋਰ ਵੀ ਮੇਰੀ ਜਿਹੜੀ ਇਸ ਤੋਂ ਵੀ ਪਹਿਲਾਂ, ਕਿਉਂਕਿ ਕਾਫੀ ਦੇਰ ਇਹ ਤਾਂ ਹੁਣ ਲਿਖੀ ਹੈ ਪਰ ਇਸ ਤੋਂ ਪਹਿਲਾਂ ਕਾਫੀ ਸਾਲ ਪਹਿਲਾਂ ਲਿਖੀ ਸੀ, ਉਹ ਸੀ ਕਿ ਇਸ ਵਾਰੀ ਜਦ ਪਿੰਡੋਂ ਹੋ ਕੇ ਆਇਆ, ਹਾਂ ਕਿਉਂਕਿ ਇੱਕ ਜਿਹੜਾ ਮੇਰਾ ਪਹਿਲਾਂ ਹੀ ਵੱਜਾ ਤੇ ਉਹ ਤੋਂ ਬਾਅਦ ਫਿਰ ਲਿਖੀ ਸੀ 2007 ਚ, ਕਿ ਇਸ ਵਾਰੀ ਜਦ ਪਿੰਡੋਂ ਹੋ ਕੇ ਆਇਆ ਹਾਂ, ਇਸ ਵਾਰੀ ਜਦ ਪਿੰਡੋਂ ਹੋ ਕੇ ਆਇਆ ਹਾਂ, ਆਪਣੀ ਹੀ ਗੱਲ ਅਲੱਗ ਅਲੱਗ ਰੋ ਕੇ ਆਇਆ, ਕਿ ਪੈਰ ਨਹੀਂ ਸੀ ਮੇਰੀ ਹੁਣ ਪਗਡੰਡੀਆਂ ਦੇ ਕੋਲ ਖਲੋ ਕੇ ਆਇਆ ਹਾਂ, ਬੰਦ ਪਏ ਸੀ ਬੂਹੇ ਜੋ ਮੈਂ ਖੋਲੇ ਨਾ, ਰਹਿ ਗਏ ਸੀ ਜੋ ਖੁੱਲੇ, ਢੋ ਕੇ ਆਇਆ ਕਿ ਬਿਲਕੁਲ ਆ ਕੇ ਮਿਲਿਆ ਹਾਂ ਸਭਨਾਂ ਨੂੰ ਹੱਸ ਹੱਸ, ਦੱਸਿਆ ਨਹੀਂ ਮੈਂ ਕਿੰਨਾ ਰੋ ਗਿਆ ਇਸ ਵਾਰੀ ਪਿੰਡੋਂ ਹੋ ਕੇ ਆਪਣੀ ਹੀ ਗੱਲ ਨਾਲ ਰੋ ਕੇ ਆਇਆ। ਸੋ ਇਹ ਜਿਹੜੀ ਹੈ ਨਾ ਭਾਵ, ਇਹ ਮੇਰੀ ਪਹਿਲੀਆਂ ਗਜ਼ਲਾਂ 'ਚ ਵੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜਿਵੇਂ ਪਹਿਲਾਂ ਗੱਲ ਕੀਤੀ, ਤੁਸੀਂ ਕਿੰਨਾ ਕਿਸੇ ਚੀਜ਼ ਨੂੰ ਮਹਿਸੂਸ ਕਰਨ ਨੂੰ ਗਹਿਰਾਈ, ਉਹਦੇ ਉੱਤੇ ਵੀ ਨਿਰਭਰ ਕਰ,
कई बार बहुत स्पीड नाल सफर करिए तो बहुत सारी चीजें सोहनिया चीजा होंगे दृश्य में नहीं भी नजर आ। तो एक जड़ी चीज है ना कि जीवन के गति इन्नी कि मैं लगता कोई चीज महसूस करने वास्ते थोड़ा ठहराव जो चाहिए, एक रहाओ वाली अवस्था, वो मैं लगता घट बन। बिल्कुल। ਤੇ ਜਿਵੇਂ ਸਾਡਾ ਇੱਕ ਪ੍ਰਵਾਸੀ ਪੰਜਾਬੀ ਸਾਹਿਤ ਜਦੋਂ ਅਸੀਂ ਪੜ੍ਹਦੇ ਹਾਂ ਤੇ ਇੱਕ ਬੜਾ ਵੱਡਾ ਮਸਲਾ ਆਉਂਦਾ ਕਿ ਅੱਧੇ ਅਧੂਰੇ ਕਵਿਤਾ 'ਚ ਤੁਸੀਂ ਬਿਆਨ ਕੀਤਾ ਹੈ ਕਿ ਅੱਧੇ ਅਧੂਰੇ ਕਵਿਤਾ 'ਚ ਤੁਸੀਂ ਜੋ ਮਹਿਸੂਸ ਕਰਦੇ ਹੋ ਲਿਖਿਆ ਤੇ ਸ਼ਾਇਦ ਇਹੀ ਸਾਡੇ ਸਾਰੀ ਪ੍ਰਵਾਸੀ ਸਾਹਿਤ ਦੀ ਸੰਵੇਦਨਾ ਹੈ। ਤੁਸੀਂ ਇਹਨੂੰ ਜ਼ਰੂਰ ਆਪਣੇ ਸਾਨੂੰ ਪੜ੍ਹ ਕੇ ਦੱਸੋ ਜੇ ਤੁਹਾਡੇ ਸਾਹਮਣੇ ਰਚਨਾ ਹੈ ਤਾਂ ਇਹਦੇ ਵਿੱਚ ਵੀ ਜਿਹੜੀ ਉਹ ਹਾਂਜੀ ਜ਼ਰੂਰ ਸਾਂਝੀ ਕਰੋ ਕਿਉਂਕਿ ਇਹਦੇ ਵਿੱਚ ਵੀ ਸਾਡੀ ਹੋਂਦ ਦਾ ਮਸਲਾ ਆ ਕਿ ਅਸੀਂ ਇੱਥੇ ਇਸ ਵਤਨ 'ਚ ਸਾਡੀ ਹੋਂਦ ਕੀ ਹੈ ਤੇ ਉਸ ਵਤਨ 'ਚ ਕੀ ਹੈ ਉਹਦੇ ਵਿਚਕਾਰ ਜਿਹੜੀ ਸਾਡੀ ਇੱਕ ਹਸਤੀ ਆ ਉਸ ਹਸਤੀ ਦਾ हाँ ਇੱਕ ਪੱਖ ਹੈ ਉਹ ਤੁਸੀਂ ਇਹਦੇ ਵਿੱਚ ਬਿਆਨ एक ਕਰਦੇ ਹੋ। ਬਹੁਤ एक ਵਾਕ ਤ੍ਰਿਸ਼ੰਕੂ वाली स्थिति जी। ਹਾਂ, ਬਿਲਕੁਲ हाँ ये वक् वक् शेर ने प्रदेश के हवाले ना ही जेरवा कह लो जो कुछ भी कहा जा सकता कि ना पूरे परदेसी पहुंचे ना मुड़ पूरे पिंड गए, वाह इथे उथे राहां दे विच खिंड दे खिंड खिंड गए, कि मेरे देश मेरे बच्चे परदेसी, मेरे देश मेरे बच्चे परदेसी परदेसी ने, मेरे बच्चों के देश मैं, दो किनारियां विचकार रिश्तियां दी नगर सुख रही, रुक जा थोड़ा होर दिला तू चलांगे बस चलांगे, ना जा होया जे जींदे जी राख ना पत निकल रहा, इथे बह गए उथे बह गए असी तो भटकण जोगे रह गए, इथे बह गए उथे बह गए असी तो भटकण जोगे बह गए, होया रेत समुंदर साडा तली ते सिपियां घोगे रह गए, रुख फुट के लै गया झुंझा दे जोगे रह गए, झुंझा बहुत दे खूब जोगे। बहुत खूब तो ये कविता। जड़िया भावनावां हाँ ने ये बड़िया एक तो ये लोगों तक पहुंच गई, वैसे मैं गिणती च तो नहीं बहुता लिखा है पर ये पहुंच गई लोगों तक। जिवें एक मेरा शेर से कि जद बंदे नूं घर छड के परदेसी होना पै जांदा है, दिल का एक टुकड़ा सीने विच एक वतना विच रह जा। बहुत खूब। ਤੇ ਇਹ ਸਾਰੀ ਪੁਸਤਕ ਦਾ ਪੜ੍ਹਦਿਆਂ ਮੈਂ ਮਹਿਸੂਸ ਕੀਤਾ ਕਿ ਤੁਸੀਂ ਵਿਸ਼ਿਆਂ ਦੀ ਵੰਨਸੁਵੰਨਤਾ ਹੈ ਤੁਹਾਡੇ ਕੋਲ। ਤੁਸੀਂ ਇੱਕੋ ਹੀ ਵਿਸ਼ੇ ਨੂੰ ਨਹੀਂ, ਤੁਸੀਂ ਬਹੁਤ ਸਾਰੇ ਵਿਸ਼ੇ ਨਿਭਾਉਂਦੇ ਹੋ ਜਿਨ੍ਹਾਂ ਦੇ ਵਿੱਚ जी ਤੁਹਾਡੇ ਵਿਸ਼ਿਆਂ 'ਚ ਕਿਰਤੀ ਕਿਸਾਨਾਂ ਦੀ ਗੱਲ ਵੀ ਤੁਸੀਂ ਕਰਦੇ ਹੋ ਕਿ ਜਿਹੜੇ ਆਪਣੇ ਪਿੰਡਾਂ ਦੇ ਸਾਡੇ ਕਿਸਾਨ ਆ ਉਹਨਾਂ ਦੀ ਜ਼ਿੰਦਗੀ ਦਾ ਥੋੜਾ ਜਿਹਾ ਇੱਕ ਪੱਖ ਕਿਤੇ ਕਿਤੇ ਉਹ ਵੀ ਛੋਹਿਆ ਤੁਸੀਂ। ਤੁਸੀਂ ਸਾਡੇ ਲੋਕਾਂ ਦੇ ਅੰਦਰ ਜਿਹੜਾ ਇੱਕ ਕੋਈ ਦੋਗਲਾ ਕਿਰਦਾਰ ਆ ਰਿਹਾ ਕਿਤੇ ਕਿਤੇ ਉਹਦੀ ਵੀ ਗੱਲ ਵੀ ਕੀਤੀ ਹੈ। ਤੇ ਇਸ ਤੋਂ ਇਲਾਵਾ ਹੋਰ ਤੁਸੀਂ ਜਿਹੜੇ ਵਿਸ਼ੇ ਲਏ ਨੇ ਉਸ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਕਿ ਕਿਹੜੇ ਕਿਹੜੇ ਵਿਸ਼ੇ ਤੁਸੀਂ ਵੇਲ ਰੁਪਏ ਦੀ ਵੇਲ ਵਿੱਚ ਹੋਰ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜੋ ਵੀ ਸਾਡੇ ਜੀਵਨ ਦੇ ਵਿੱਚ ਵਾਪਰਦਾ ਆਲੇ ਦੁਆਲੇ ਉਹਦੇ ਜਿਹੜੇ ਸਾਰੇ ਹਾਵ ਭਾਵ ਪ੍ਰਭਾਵ ਨੇ ਉਹ ਤੁਹਾਡੇ ਉੱਤੇ ਅਸਰ ਕਰਦੇ ਨੇ। ਸੋ ਮਨੁੱਖੀ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਵੀ ਭਾਵਨਾਵਾਂ ਨੇ ਉਹ ਉਹਨਾਂ ਦਾ ਜਿਹੜਾ ਰੰਗ ਇਹਨਾਂ ਵਿੱਚ ਨਜ਼ਰ ਆਉਂਦਾ ਹੈ। ਜਿਵੇਂ ਇੱਕ ਆਹ ਵਿਅੰਗ ਗਜ਼ਲ ਹੈ ਕਿ ਥਾਂ ਥਾਂ ਅੱਜ ਕੱਲ੍ਹ ਬਾਬੇ ਹੋ ਗਏ ਤਾਂ ਖੂਨ ਖਰਾਬੇ ਹੋ ਗਏ, ਹਾਂ ਡੇਰੇ ਲੰਗਰ 24 ਘੰਟੇ ਖਾਲੀ ਘਰ ਦੇ ਛਾਬੇ ਹੋ। ਸੋ ਇਹ ਇਸ ਤਰ੍ਹਾਂ ਦੇ ਵਿਅੰਗ ਨੇ, ਜਾਂ ਜੀਣ ਸਿਆਂ ਕਿਉਂ ਹਾਲਤ ਤੇਰੀ ਮਰਨੇ ਵਰਗੀ ਹੋ ਗਈ, ਜੀਣ ਸਿਆਂ ਕਿਉਂ ਹਾਲਤ ਤੇਰੀ ਮਰਨੇ ਵਰਗੀ ਹੋ ਗਈ, ਪੱਗ ਲਪੇਟੀ ਫਿਰਦਾ ਜਿਹੜੀ ਪਰਨੇ ਵਰਗੀ ਹੋ ਗਈ, ਸ਼ੀਸ਼ੇ ਮੂਹਰੇ ਖੜ ਕੇ ਦੱਸੀ ਤੂੰ ਕਿਹੜੇ ਕੰਮ ਜੋਗਾ ਹੁਣ, ਦੇ ਤਾਂ ਤੇਰੀ ਖੇਤ ਚ ਗੱਡੀ ਡਰਨੇ ਵਰਗੀ, ਬਹੁਤ ਅੱਛਾ ਕਿ ਥੰਬੜ ਸਿੰਘਾ ਥਰ ਥਰ ਕੰਬਣ ਘਰ ਤੇ ਇਹਦੀਆਂ ਥੰਮੀਆਂ, ਖਸਤਾ ਹਾਲਤ ਛੱਤ ਝੜੀ ਵਿੱਚ ਝਰਨੇ ਵਰਗੀ ਹੋ ਗਈ, ਜੀਣ ਸਿਆਂ ਕਿਉਂ ਹਾਲਤ ਮਰਨੇ ਵਰਗੀ ਹੋ ਗਈ, ਪੱਗ ਲਪੇਟੀ ਫਿਰਦਾ ਜਿਹੜੀ ਪਰਨੇ ਵਰਗੀ। ਬਹੁਤ ਤੇ ਇਹਦੇ ਚ ਜੋ ਕਿ ਕਿਸਾਨੀ ਦਾ ਥੋੜਾ ਰੁਦਨ ਜਿਹੜਾ ਜਾਂ ਕਿਸਾਨੀ ਸੰਕਟ ਦੀ ਗੱਲ ਜਿਹੜੀ ਹੈ ਨਾ ਤੁਸੀਂ ਬਹੁਤ ਵਧੀਆ ਰੂਪ ਦੇ ਵਿੱਚ ਕੀਤੀ ਹੈ। ਔਰ ਤੁਸੀਂ ਇਹ ਜਦੋਂ ਪੰਜਾਬ ਫੇਰੀ ਆਪਣੀ ਪਾਉਂਦੇ ਹੋ ਇੱਥੇ ਦੇਖਦੇ ਹੋ ਤੁਹਾਨੂੰ ਬਹੁਤ ਸਾਰੇ ਬਦਲਾਅ ਮਹਿਸੂਸ ਕਰਦੇ ਹੋ ਕਿ ਜਿਹੜਾ ਜਿਸ ਤਰ੍ਹਾਂ ਪੰਜਾਬ ਤੁਸੀਂ ਛੱਡ ਕੇ ਗਏ ਸੀ ਉਸ ਤੋਂ ਕੁਝ ਵੱਖਰਾ ਪੰਜਾਬ ਤੁਹਾਨੂੰ ਹੁਣ ਨਜ਼ਰ ਆਉਂਦਾ। ਤੁਸੀਂ ਉਹਦਾ ਵੀ ਜ਼ਿਕਰ ਕੀਤਾ ਆਪਣੀ ਕਵਿਤਾਵਾਂ 'ਚ ਕਿਤੇ ਕਿਤੇ ਹੈ ਨਾ ਲੋਕ। ਕਿਤੇ ਕਿਤੇ ਹੈਗਾ ਹਾਂ ਪਰ ਮੈਨੂੰ ਲੱਗਦਾ ਬਹੁਤਾ ਵੱਖਰਾ ਹੈ ਨਹੀਂ, ਪੰਜਾਬ ਬਾਹਰੋਂ ਵੱਖਰਾ, ਅੰਦਰੋਂ ਜੋ ਬਦਲਣਾ ਚਾਹੀਦਾ ਨਾ ਅਸਲ ਜਿਹਨੂੰ ਬਿਲਕੁਲ ਸਿਸਟਮ ਕਹਿ ਲਓ ਹਾਂ ਜਾਂ ਬੰਦੇ ਦੀ ਜਿਹੜੀ ਇੱਕ ਇਮਾਨਦਾਰੀ ਦੇ ਨਾਲ ਆਪਣਾ ਕਿਰਦਾਰ ਹਾਂ ਮਨੁੱਖ ਹੋਣ ਦੇ ਨਾਤੇ ਜ਼ਿੰਮੇਵਾਰੀ ਜੋ ਸਮਾਜ ਪ੍ਰਤੀ ਵੀ ਨੇ ਸਾਡੇ ਆਪਣੇ ਪ੍ਰਤੀ ਵੀ ਨੇ ਜਾਂ ਬ੍ਰਹਿਮੰਡ ਦੇ ਪ੍ਰਤੀ ਕੁਦਰਤ ਪ੍ਰਤੀ,
ਉੱਥੇ ਅਜੇ ਮੇਰੇ ਖਿਆਲ ਚ ਗੱਲ ਹੈ ਜੀ, ਲਗਭਗ ਉੱਥੇ ਖੜੀ ਲੱਗਦੀ। ਬਿਲਕੁਲ, ਤੁਸੀਂ ਇੱਕ ਜਿਹੜੀ ਰਚਨਾ ਲਿਖੀ ਹੈ ਦੁੱਧ ਘਰਾਂ ਚੋਂ ਕੜਨੋਂ ਹਟ ਗਏ, ਮੈਨੂੰ ਲੱਗਦਾ ਉਹ ਵੀ ਥੋੜਾ ਹਾਂ ਜਿਹਾ ਤੁਹਾਡਾ ਉਸ ਸਾਡੀ ਪੰਜਾਬੀਅਤ ਜਾਂ ਉਸ ਸੱਭਿਆਚਾਰ ਜੋ ਸਾਡਾ ਸੀਗਾ ਪਿਛਲਾ ਆਪਣਾ ਬਿਲਕੁਲ ਸਾਂਝੀਵਾਲਤਾ ਸਾਡਾ, ਉਹਦੇ ਬਿਲਕੁਲ ਵਿੱਚ ਉਹਦਾ ਜ਼ਿਕਰ ਬੜੀ ਸੰਵੇਦਨਾ ਨਾਲ ਫੜਿਆ ਤੁਸੀਂ, ਉਹ ਸੂਖਮਤਾ ਨਾਲ ਉਸ ਨੂੰ ਬਿਆਨ ਕੀਤਾ, ਤੇ ਉਹ ਹਾਂ, ਜ਼ਰੂਰ ਇੱਕ ਹਾਂਜੀ ਹਾਂਜੀ ਉਹ ਲੋਕਾਂ ਦੇ ਹੀ ਰੰਗ ਦੇ ਵਿੱਚ ਲਿਖੀ ਗਈ ਹੈ ਉਹ, ਹੈਗੀ ਕਿ ਦੁੱਧ ਘਰਾਂ ਵਿੱਚ ਕੜਨੋਂ ਹਟ ਗਿਆ। ਹਾਂ, ਜਿਹੜਾ ਤੁਸੀਂ ਗੱਲ ਦੇ ਕੀ ਬਦਲਿਆ ਉਹ ਇਹਦੇ ਵਿੱਚ ਹੈ ਹਾਂ ਕਿ ਦੁੱਧ ਘਰਾਂ ਵਿੱਚ ਕੜਨੋਂ ਹਟ ਗਏ, ਮਾਂ ਦੇ ਫੁਲਕੇ ਰੜਦੇ ਰੜਨੋਂ ਹਟ ਗਏ, ਚੀਜ਼ਾਂ ਵਿੱਚ ਗੁਆਚੇ ਲੋਕੀ ਚੀਚ ਵੋਟੀਆਂ ਫੜਨੋਂ ਹਟ ਗਏ। ਕੱਲ ਪੁੱਛਦਾ ਸੀ ਪੁੰਨਿਆਂ ਦਾ ਚੰਨ, ਕੱਲ ਪੁੱਛਦਾ ਸੀ ਪੁੰਨਿਆਂ ਦਾ ਚੰਨ, ਚੰਨ ਕਿਉਂ ਕੋਠੇ ਚੜ੍ਹਨੋਂ ਹਟ ਗਏ, ਕਿ ਤਕੜੇ ਨਿਕਲੇ ਕਿੰਨੇ ਮਾੜੇ, ਤਕੜੇ ਨਿਕਲੇ ਕਿੰਨੇ ਮਾੜੇ, ਮਾੜੇ ਦੇ ਨਾਲ ਖੜਨੋਂ ਹਟ ਗਏ। ਇੱਥੋਂ ਕਿਰਦਾਰ ਦੀ ਗੱਲ, ਬਿਲਕੁਲ ਬਿਲਕੁਲ ਵੈਸੇ ਇੱਕ ਪਹਿਲਾ ਸ਼ੇਰ ਇਹੀ ਲਿਖਿਆ ਸੀ, ਬਾਕੀ ਇਸ ਜਿਹੜੀ ਬਾਅਦ ਵਿੱਚ ਲਿਖੀ ਕਿ ਆਪਸ ਦੇ ਵਿੱਚ ਲੜ ਪਏ ਲੋਕੀ ਮੁਸ਼ਕਿਲ ਦੇ ਨਾਲ, ਲੜਦੇ ਲੜਨੋਂ ਹਟ ਗਏ, ਬਿਲਕੁਲ ਦੇਖ ਦੇਖੇ ਜਦ ਜੰਗਲ ਵਿੱਚ ਬੰਦੇ ਜੁਗਨੂੰ ਜੰਗਲੀ, ਵੜਨੋਂ ਦੁੱਧ ਬਹੁਤ ਘਰਾਂ ਵਿੱਚ ਕੜਨੋਂ। ਬਹੁਤ ਬਹੁਤ ਖੂਬ, ਤੇ ਇਹ ਜਿਹੜੀ ਹੈਗਾ ਸਾਰਾ ਇੱਕ ਅੰਤਰ ਤੁਸੀਂ ਮਹਿਸੂਸ ਕੀਤਾ, ਔਰ ਤੁਸੀਂ ਹੋਰ ਵੀ ਕਈ ਰਚਨਾਵਾਂ 'ਚ ਸਾਂਝਾ ਕੀਤਾ, ਤੇ ਤੁਸੀਂ ਜਦੋਂ ਪੰਜਾਬ ਦੀ ਫੇਰੀ ਜਿਹੜੀ ਤੁਹਾਡੀ ਹੁੰਦੀ ਆ ਉਹਦੇ ਦਰਮਿਆਨ ਕਿੰਨਾ ਕੁ ਵਕਫਾ ਹੁੰਦਾ ਤੁਹਾਡਾ, ਤੁਸੀਂ ਕਿਸ ਤਰ੍ਹਾਂ ਜਦੋਂ ਵਤਨ ਵਾਪਸੀ ਵਤਨ ਆਉਂਦੇ ਹੋ, ਤੇ ਤੁਸੀਂ ਕੋਈ ਆਪਣੀਆਂ ਸਾਹਿਤਿਕ ਇੱਥੇ ਜਿਹੜੀਆਂ ਮਹਿਫਲਾਂ ਨੇ ਸਾਹਿਤਿਕ ਫੰਕਸ਼ਨ ਹੈ ਉਹ ਵੀ ਕਾਫੀ ਅਟੈਂਡ ਕਰਦੇ ਹੋ, ਤੇ ਉੱਥੇ ਵੀ ਤੁਸੀਂ ਕਰਦੇ ਹੋ, ਤੇ ਕੀ ਤੁਹਾਨੂੰ ਲੱਗਦਾ ਅੰਤਰ ਕਿ ਸਾਡੇ ਜਿਹੜੇ ਅਮਰੀਕਾ ਦੇ ਵਿੱਚ ਸਾਡੀਆਂ ਸਾਹਿਤ ਸਭਾਵਾਂ ਨੇ ਉਹ ਪੰਜਾਬੀ ਦੇ ਵਿਕਾਸ ਲਈ ਕਿੰਨੀਆਂ ਵੀ ਯਤਨਸ਼ੀਲ ਨੇ, ਕਿਸ ਤਰ੍ਹਾਂ ਉਹ ਸਾਰਾ ਆਪਣਾ ਤੁਸੀਂ ਪ੍ਰੋਗਰਾਮ ਉਲੀਕਦੇ ਹੋ ਉੱਥੇ? ਜੀ, ਪੰਜਾਬ ਇਸ ਵਾਰ ਮੈਂ ਬਹੁਤ ਦੇਰ ਬਾਅਦ ਆਇਆ, 17 ਸਾਲ ਬਾਅਦ ਆਇਆ, ਵਾਹ ਤੇ ਮੈਨੂੰ ਲੱਗਦਾ ਸੀ ਕਿ ਬਹੁਤ ਕੁਝ ਬਦਲਿਆ ਹੋਣਾ, ਬਾਹਰੋਂ ਜੇ ਮੈਂ ਗੱਲ ਕੀਤੀ ਬਾਹਰੋਂ ਤਾਂ ਬਦਲਿਆ, ਹਾਂ ਪਰ ਜਦੋਂ ਮੈਂ ਅੰਦਰ ਫਿਰ ਤੁਰ ਕੇ ਦੇਖਿਆ ਤਾਂ ਮੈਨੂੰ ਲੱਗਾ ਵੀ ਤਾਂ ਉਸੇ ਤਰ੍ਹਾਂ ਦੀ ਗੱਲ ਹੈ ਜੋ 17 20 30 ਸਾਲ ਪਹਿਲਾਂ ਪੜ੍ਹਦੇ ਹੁੰਦੇ ਸੀ, ਉਦੋਂ ਵੀ ਇਸੇ ਤਰ੍ਹਾਂ ਸੀ। ਤੋ ਉੱਧਰ ਜਿਹੜੀਆਂ ਸਾਡੀਆਂ ਸਰਗਰਮੀਆਂ ਨੇ, ਕਿਉਂਕਿ ਜਦੋਂ ਬਾਹਰ ਬੰਦਾ ਚਲੇ ਜਾਂਦਾ ਨਾ, ਬਹੁਤ ਸਾਰੀਆਂ ਚੀਜ਼ਾਂ ਨਾਲ ਐਂ ਲੱਗਦਾ ਜਿਵੇਂ ਉਹਨੂੰ ਟੁੱਟ ਜਾਣਾ, ਉਹਨੂੰ ਐਂ ਲੱਗਦਾ ਸ਼ਾਇਦ ਮੇਰੇ ਕੋਲ ਆਹ ਨਾ ਗੁਆਚ ਜਾਏ, ਉਹ ਨਾ ਗੁਆਚ ਜਾਏ। ਸੋ ਅਸੀਂ ਬੋਲੀ ਪ੍ਰਤੀ ਬਹੁਤ ਉੱਥੇ ਸੁਚੇਤ ਰਹੇ ਔਰ ਯਤਨਸ਼ੀਲ ਰਹੇ। ਉਹਦੇ ਸੰਬੰਧ ਦੇ ਵਿੱਚ ਅਸੀਂ ਬੱਚਿਆਂ ਨੂੰ, ਆਪਣਿਆਂ ਨੂੰ ਜਾਂ ਹੋਰ ਸਮਾਗਮਾਂ ਦੇ ਰਾਹੀਂ, ਉੱਥੇ ਸਕੂਲ ਵੀ ਚੱਲਦੇ ਨੇ, ਗੁਰਦੁਆਰਿਆਂ 'ਚ ਵੀ ਚੱਲਦੇ, ਹੋਰ ਵੀ ਚੱਲਦੇ ਨੇ। ਸੋ ਆਪਣੀ ਭਾਸ਼ਾ ਦੇ ਪ੍ਰਤੀ ਅਸੀਂ ਪੂਰੀ ਤਰ੍ਹਾਂ ਸੁਚੇਤ ਹੈ, ਸਾਨੂੰ ਫਿਕਰ ਹੈ ਕਿ ਜੇਕਰ ਬੱਚੇ ਭਾਸ਼ਾ ਨਾਲ ਟੁੱਟ ਗਏ ਤਾਂ ਆਪਣੇ ਆਪ ਉਹਨੇ ਹੌਲੀ ਹੌਲੀ ਕਰਕੇ ਆਪਣੇ ਸੱਭਿਆਚਾਰ ਨਾਲ ਵੀ ਟੁੱਟ ਜਾਣ, ਆਪਣੀ ਜਿਹੜੀ ਹੋਂਦ ਪਛਾਣ ਉਹਦੇ ਨਾਲ ਵੀ ਟੁੱਟ ਜਾਣ। ਸੋ ਇਹਦੇ ਪ੍ਰਤੀ ਮੈਨੂੰ ਐਂ ਲੱਗਦਾ ਜੇ ਇੱਥੇ ਘੱਟ ਜਾਗਰੂਕ ਘਰਾਂ ਦੇ ਵਿੱਚ, ਮੈਂ ਜੇ ਦੇਖਦਾ ਬੱਚੇ ਹਿੰਦੀ 'ਚ ਬੋਲਣ ਡੇ ਪੰਜਾਬੀ ਪਰਿਵਾਰਾਂ 'ਚ, ਤੇ ਜਿਹੜੇ ਮਾਂ ਬਾਪ ਨੇ ਉਹ ਵੀ ਹਿੰਦੀ 'ਚ ਉਹਨੂੰ ਜਵਾਬ ਦਿੰਦੇ ਨੇ, ਹਿੰਦੀ 'ਚ ਪੁੱਛਦੇ ਨੇ। ਸੋ ਇਹ ਚੀਜ਼ ਮੈਨੂੰ ਬਹੁਤ ਖਟਕੀ ਹੈ ਕਿ ਇੱਥੇ ਤਾਂ ਸਗੋਂ ਚਾਹੀਦਾ ਸੀਗਾ ਪੰਜਾਬੀ ਦਾ ਬੜਾ ਬੋਲਬਾਲਾ ਚਾਹੀਦਾ ਸੀ, ਪਰ ਇੱਥੇ ਥੋੜ੍ਹੀ ਸਥਿਤੀ ਹੈ ਜਿਹੜੀ ਉਹ ਉਲਟ। ਉੱਥੇ ਇੱਕ ਮੋਨੋ ਕਬੀਲਾ ਆ, ਮੈਂ ਆਰਟੀਕਲ ਵੀ ਭਾਸ਼ਾ ਬਾਰੇ ਲਿਖੇ ਨੇ 2 3, ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਉਹਨਾਂ ਨੂੰ ਜ਼ਿਕਰ ਕੀਤਾ। ਇੱਕ ਉੱਥੇ ਮੋਨੋ ਕਬੀਲਾ ਹੈ ਜਿਹਦੇ ਸਿਰਫ 17 ਬੰਦੇ ਰਹਿ ਗਏ ਸੀ ਜਿਹਨਾਂ ਨੂੰ ਭਾਸ਼ਾ ਆਉਂਦੀ ਸੀ, ਉਹਨਾਂ ਨੇ ਫਿਰ ਨਾ ਪਾਰਕ ਦੇ ਵਿੱਚ ਕਲਾਸਾਂ ਲਾ ਕੇ ਆਪਣੇ ਬੱਚਿਆਂ ਨੂੰ ਤੇ ਹੋਰ ਸਾਰਿਆਂ ਨੂੰ ਆਪਣੀ ਭਾਸ਼ਾ ਨੂੰ ਪੜ੍ਹਾਉਣੀ ਸ਼ੁਰੂ ਕੀਤੀ, ਤੇ ਹੌਲੀ ਹੌਲੀ ਉਹ ਡਿਵੈਲਪ ਕੀਤੀ, ਹੌਲੀ ਬਿਲਕੁਲ ਹੌਲੀ ਉੱਥੇ ਪੜ੍ਹਾਉਣੀ ਸਕੂਲਾਂ ਦੇ ਵਿੱਚ ਵੀ ਆ ਗਈ, ਉਹਨਾਂ ਨੇ ਫੰਡ ਸਥਾਪਿਤ ਕੀਤੇ, ਉਹਨਾਂ ਦੇ ਸਕੂਲ ਚੱਲਦੇ ਨੇ। ਸੋ ਉਹਨਾਂ ਨੂੰ ਦੇਖੋ ਕਿ 17 ਬੰਦਿਆਂ ਤੋਂ ਉਹਨਾਂ ਨੇ ਆਪਣੀ ਭਾਸ਼ਾ ਨੂੰ ਕਿੱਥੇ ਤੱਕ ਲੈ ਗਿਆ, ਤੇ ਸਾਡੀ ਭਾਸ਼ਾ ਤਾਂ ਬੜੀ ਅਮੀਰ ਹੈ, ਮੈਂ ਬਹੁਤ ਵਾਰ ਸੁਣਦਾ, ਮੈਂ ਕਹਿੰਦਾ ਅਮੀਰ ਸੀ ਪਰ ਉਹਨੂੰ ਅਮੀਰ ਰੱਖਣ ਵਾਸਤੇ ਜਿਹੜੀ ਯਤਨਾਂ ਦੀ ਲੋੜ ਸ਼ਾਇਦ ਉਹ ਨਹੀਂ, ਹੋ ਨਹੀਂ ਰਿਹਾ, ਸੰਜੀਦਗੀ ਨਾਲ ਨਹੀਂ ਹੋ ਰਿਹਾ, ਇਸ ਤਰ੍ਹਾਂ ਮੈਨੂੰ ਲੱਗਦਾ ਹੈ। ਹਾਂ, ਤੁਸੀਂ ਰੇਡੀਓ ਨਾਲ ਵੀ ਉੱਥੇ ਜੁੜੇ ਹੋ, USA ਦੇ ਵਿੱਚ ਆਪਣਾ ਰੇਡੀਓ ਪ੍ਰੋਗਰਾਮ ਵੀ ਕਰਦੇ ਹੋ, ਤੇ ਰੇਡੀਓ ਪ੍ਰੋਗਰਾਮਾਂ ਦੇ ਜ਼ਰੀਏ ਵੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਕਾਫੀ ਤੁਹਾਡਾ ਯੋਗਦਾਨ ਹੋਏਗਾ। ਹਾਂ, ਇਹੀ ਗੱਲ ਬਹੁਤੀ ਕਰੀ ਰਹੇ ਸੀ ਰੇਡੀਓ ਪ੍ਰੋਗਰਾਮ ਰਾਹੀਂ, ਬਿਲਕੁਲ ਉੱਥੇ ਪੰਜਾਬੀ ਦੇ ਗੀਤਾਂ ਰਾਹੀਂ ਲੈ ਲਓ, ਚਾਹੇ ਗੱਲਬਾਤ ਰਾਹੀਂ ਲੈ ਲਓ, ਜਾਂ ਹੋਰ ਸੱਜਣ ਇਸ ਤਰ੍ਹਾਂ ਦਾ ਆ ਜਾਏ, ਜਾਂ ਬੱਚਿਆਂ ਨਾਲ ਗੱਲਬਾਤ ਕਰੀ। ਸੋ ਇਹੀ ਯਤਨ, ਇਸ ਯਤਨ ਦੇ ਤਹਿਤ ਹੀ ਉਹ ਜਿਹੜੇ ਪ੍ਰੋਗਰਾਮ ਉਸ ਕਰੀ। ਤੇ ਤੁਹਾਡੀ ਇਸ ਪੁਸਤਕ ਲਈ ਤੁਹਾਨੂੰ ਅਸੀਂ ਹਰਫ ਪੰਜਾਬੀ ਚੈਨਲ ਵੱਲੋਂ ਤੇ ਪੂਰੇ ਪੰਜਾਬੀਆਂ ਵੱਲੋਂ, ਪੰਜਾਬੀ ਪਾਠਕਾਂ ਵੱਲੋਂ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ
ਇਹ ਪੁਸਤਕ ਜਿਸ ਭਾਵਨਾ ਨਾਲ ਤੁਸੀਂ ਲਿਖੀ ਹੈ, ਜਿਸ ਵਿਚਾਰ ਨਾਲ ਤੁਸੀਂ ਲਿਖੀ ਹੈ, ਉਹ ਪਾਠਕ ਉਸ ਨੂੰ ਉਸੇ ਤਰੀਕੇ ਨਾਲ ਮਹਿਸੂਸ ਕਰ ਸਕਦੇ ਨੇ ਇਸ ਪੁਸਤਕ ਨੂੰ ਪੜ੍ਹਿਆ ਪਤਾ ਲੱਗਦਾ ਹੈ। ਕਿਉਂਕਿ ਇਹਦੇ 'ਚ ਹੁਣ ਅੱਜ ਪੰਜਾਬੀ ਬਹੁਤ ਸਾਰੇ ਪੰਜਾਬੀ ਮਾਪਿਆਂ ਦੇ ਬੱਚੇ ਜਿਹੜੇ ਆ ਵਿਦੇਸ਼ ਦੇ ਵਿੱਚ ਪੜ੍ਹਾਈ ਦੇ ਪੱਧਰ ਤੇ ਕਿਸੇ ਵੀ ਤਰ੍ਹਾਂ ਬਣ ਗਏ ਆ, ਤੇ ਤੁਹਾਡੀਆਂ ਕਵਿਤਾਵਾਂ ਨੂੰ ਹਰ ਮਾਂ-ਬਾਪ ਵੀ ਮਹਿਸੂਸ ਕਰ ਸਕਦਾ, ਜਿਸ ਤਰ੍ਹਾਂ ਦਾ ਉਹਨਾਂ ਦੇ ਬੱਚੇ ਵੀ ਉਸ ਪ੍ਰਵਾਸ ਨੂੰ ਵੇਖ ਰਹੇ ਆ, ਭੋਗ ਰਹੇ ਆ, ਸਮਝ ਰਹੇ ਆ, ਉਸੇ ਤਰ੍ਹਾਂ ਤੁਸੀਂ ਇਸ ਨੂੰ ਪੇਸ਼ ਕੀਤਾ। ਕੋਈ ਸੰਦੇਸ਼ ਸਾਡੇ ਪਾਠਕਾਂ ਲਈ ਤੁਸੀਂ ਦੇਣਾ ਚਾਹੋ, ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋ ਤਾਂ ਸਿਰ ਮੱਥੇ। ਸੰਦੇਸ਼ ਇਹੀ ਹੈ ਕਿ ਅਸੀਂ ਜੀਵਨ ਨੂੰ ਸੰਪੂਰਨ ਰੂਪ ਦੇ ਵਿੱਚ ਜੀਣ ਦਾ ਯਤਨ ਕਰੀਏ। ਕਿਸੇ ਇੱਕ ਚੀਜ਼ ਦਾ ਮਤਲਬ ਬੜਾ ਬੜਾ ਕਲਾਵਾ ਜਿਹੜਾ ਭਰਨਾ, ਪੰਡਾਂ ਜਾਂ ਪੰਡਾਂ ਜਿਹੜੀਆਂ ਭਰੀ ਜਾਣੀ, ਉਹ ਤੋਂ ਥੋੜਾ ਜਿਹਾ ਜੇਕਰ ਗੁਰੇਜ਼ ਕੀਤਾ ਜਾਵੇ, ਜੀਵਨ ਦੇ ਜਿਹੜੇ ਹੋਰ ਰੰਗ ਨੇ ਉਹਨਾਂ ਨਾਲ ਵੀ ਜੁੜ ਕੇ ਜੇਕਰ ਅਸੀਂ ਚੱਲੀਏ। ਇੱਥੇ ਮੈਨੂੰ ਇਹ ਲੱਗਾ ਫਿਰ ਤੁਰ ਕੇ, ਜਿਵੇਂ ਪੱਛਮ ਦਾ ਇੱਕ ਬਹੁਤ ਪ੍ਰਭਾਵ ਜਿਹਾ ਹੈ ਨਾ, ਉਹ ਤੋਂ ਥੋੜੇ ਪਰੇ ਹੋਣ ਦੀ ਲੋੜ ਹੈ। ਸਾਡੀ ਆਪਣੀ ਸੰਸਕ੍ਰਿਤੀ, ਸਾਡਾ ਆਪਣਾ ਸੱਭਿਆਚਾਰ ਬਹੁਤ ਅਮੀਰ ਔਰ ਬੜਾ ਮਾਣ ਮੱਤਾ ਹੈ। ਉਹਦੇ ਵਿੱਚ ਜੀਵਨ ਦੀਆਂ ਬੜੀਆਂ ਗਹਿਰੀਆਂ ਜਿਹੜੀਆਂ ਯੋਗਤਾ ਨੇ ਜੀਣ ਦੀ, ਉਹ ਦੱਸੀਆਂ ਗਈਆਂ, ਚਾਹੇ ਉਹ ਕਵਿਤਾ ਦੇ ਜ਼ਰੀਏ ਨੇ, ਚਾਹੇ ਗੁਰਬਾਣੀ ਦੇ ਜ਼ਰੀਏ। ਸੋ ਸਾਡੇ ਪਾਸ ਇੱਕ ਬਹੁਤ ਵੱਡਾ ਮਾਡਲ ਹੈ ਜੀਣ ਦਾ। ਸੋ ਉਹਨੂੰ ਅਸੀਂ ਜੇਕਰ ਫੋਲੋ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਜੀਵਨ ਦੀ ਜਿਹੜੀ ਸਮੁੱਚੀ ਇੱਕ ਤਸਵੀਰ, ਜਿਹਦੇ ਬਹੁਤ ਰੰਗ ਹੁੰਦੇ ਨੇ, ਸਿਰਫ ਇੱਕੋ ਰੰਗ ਨਹੀਂ, ਉਹ ਬਹੁ ਰੰਗੀ ਜਿਹੜੀ ਤਸਵੀਰ, ਉਹ ਅਸੀਂ ਫਿਰ ਬਣਾ ਸਕਦੇ ਹਾਂ, ਮਾਣ ਸਕਦੇ ਹਾਂ, ਉਹਦੀ ਚਿੱਤਰਕਾਰੀ ਅਸੀਂ ਕਰ ਸਕਦੇ ਹਾਂ, ਉਹਨੂੰ ਮਹਿਸੂਸ ਕਰ ਸਕਦੇ। ਬਿਲਕੁਲ, ਇਹ ਬੜਾ ਚੰਗਾ ਲੱਗਾ ਕਿ ਤੁਸੀਂ ਸਮਾਂ ਕੱਢਿਆ ਹਰਫ ਪੰਜਾਬੀ ਚੈਨਲ ਲਈ ਔਰ ਸਾਡੇ ਦਰਸ਼ਕਾਂ ਨਾਲ ਗੱਲਬਾਤ ਕੀਤੀ, ਤੇ ਉਮੀਦ ਕਰਦੀ ਹਾਂ ਕਿ ਦਰਸ਼ਕ ਵੀ ਇਸ ਗੱਲਬਾਤ ਨੂੰ, ਇਸ ਕਵਿਤਾਵਾਂ ਜੋ ਤੁਸੀਂ ਸੁਣਾਈਆਂ ਨੇ, ਉਸ ਦਾ ਰਸ ਮਾਣਨਗੇ। ਤੇ ਤੁਹਾਡੇ ਲਈ ਬਹੁਤ ਸ਼ੁਭਕਾਮਨਾਵਾਂ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਤੁਸੀਂ ਵਤਨ ਫੇਰੀ ਪਾਉਂਦੇ ਰਹੋ, ਤੇ ਜਿਹੜੀ ਇੱਥੋਂ ਦੀ ਮਹਿਕ ਹੈ ਆਪਣੀ ਵਤਨ ਦੀ, ਉਹ ਜ਼ਰੂਰ ਆਪਣੇ ਨਾਲ ਅੰਗ ਸੰਗ ਰੱਖੋ, ਤੇ ਤਾਂ ਜੋ ਸਾਨੂੰ ਵੀ ਲੱਗੇ ਕਿ ਸਾਡੇ ਜਿਹੜੇ ਵਿਦੇਸ਼ ਸਾਡੇ ਭਰਾ ਭੈਣ ਰਹਿ ਰਹੇ ਨੇ, ਉਹ ਪੰਜਾਬੀ ਪ੍ਰਤੀ ਕਿੰਨੀ ਜ਼ਿਆਦਾ ਉਹਨਾਂ ਦੀ ਸੁਹਿਰਦਤਾ ਹੈ। ਔਰ ਤੁਹਾਡਾ ਬੜਾ ਵਧੀਆ ਸੰਦੇਸ਼ ਹੈ ਕਿ ਜਿਹੜੇ ਇੱਥੇ ਰਹਿ ਰਹੇ ਪੰਜਾਬੀ ਨੇ, ਉਹ ਵੀ ਪੰਜਾਬੀ ਭਾਸ਼ਾ ਲਈ ਕੁਝ ਕਰਨ, ਆਪਣਾ ਘਰਾਂ 'ਚ ਜੀਵਨ ਜਿਹੜਾ ਪੰਜਾਬੀ ਨੂੰ ਬੋਲਣ ਦਾ ਜਿਹੜਾ ਇੱਕ ਸਾਡਾ ਹੈ, ਉਸਨੂੰ ਜ਼ਰੂਰ ਕਾਇਮ ਰੱਖੀਏ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਹਰਫ ਜੀ, ਪੰਜਾਬੀ। ਮੇਰੇ ਵੱਲੋਂ ਵੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਹਰਫ ਪੰਜਾਬੀ ਚੈਨਲ ਦਾ। ਤੁਹਾਡੇ ਜਿੰਨੇ ਵੀ ਹਰਫ ਤੁਸੀਂ ਮੇਰੇ ਲਈ ਕਹੇ, ਬੜੇ ਖੂਬਸੂਰਤ ਕਹੇ ਨੇ, ਤੇ ਮੇਰੇ ਹਰਫ ਵੀ ਲੋਕਾਂ ਤੱਕ ਤੁਸੀਂ ਪਹੁੰਚਾਏ ਨੇ, ਤੇ ਮੈਨੂੰ ਉਮੀਦ ਹੈ ਕਿ ਉਹਨਾਂ ਦੇ ਚੇਤਿਆਂ ਦੇ ਵਿੱਚ ਇਹ ਜ਼ਰੂਰ ਰਹਿਣਗੇ। ਬਹੁਤ ਬਹੁਤ ਮਿਹਰਬਾਨੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।